ਜਸ ਪੰਜਾਬੀ ਦੇਖਦੇ ਹੋਏ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਪ੍ਰੋਗਰਾਮ ਅੱਜ ਦਾ ਮੁੱਦਾ ਦੇ ਵਿੱਚ। ਮੈਂ ਤੁਹਾਡੀ ਹੋਸਟ ਆਸ਼ਮਿਤਾ। ਸਾਰਿਆਂ ਨੂੰ ਇਸ ਸ਼ਾਮ ਦੇ ਪ੍ਰੋਗਰਾਮ ਦੇ ਵਿੱਚ ਇੱਕ ਵਾਰੀ ਫਿਰ ਨਿੱਘਾ ਸਵਾਗਤ। ਲਾਟਸ ਆਫ ਸਟੋਰੀਜ਼, ਅੱਜ ਕਾਫੀ ਖਬਰਾਂ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਏ ਹਾਂ। ਪੋਲੀਟੀਕਲ ਸਾਈਡ ਤੋਂ ਸ਼ੁਰੂ ਕਰਦੇ ਹਾਂ। ਖਾਸ ਕਰਕੇ ਜਦੋਂ ਲੋਕਲ ਲੈਵਲ ਦੀ ਗੱਲ ਆਉਂਦੀ, ਸਟੇਟ ਪੋਲੀਟਿਕਸ ਦੀ ਗੱਲ ਆਉਂਦੀ, ਇੱਕ ਬ੍ਰੇਕਿੰਗ ਖਬਰ ਅੱਜ ਇੱਕ ਹੋਰ ਵੱਡੇ ਮੁੱਦੇ ਨੂੰ ਨੈਸ਼ਨਲ ਫੋਕਸ ਦੇ ਵਿੱਚ ਲੈ ਕੇ ਆ ਰਹੀ ਹੈ। ਅਸੀਂ ਅਕਸਰ ਇਸ ਮੰਚ ਦੇ ਇਸ ਪ੍ਰੋਗਰਾਮ ਦੇ ਵਿੱਚ ਮੈਂਟਲ ਹੈਲਥ ਨੂੰ ਲੈ ਕੇ ਤੁਹਾਡੇ ਨਾਲ ਵੱਖ-ਵੱਖ ਮੁੱਦੇ ਪੇਸ਼ ਕਰਦੇ ਹਾਂ। ਖਾਸ ਕਰਕੇ ਜਦੋਂ ਕਰੰਟ ਇਵੈਂਟਸ, ਕੋਈ ਇਹੋ ਜਿਹੀ ਚੀਜ਼ ਹੁੰਦੀ, ਕੋਈ ਇਹੋ ਜਿਹਾ ਹਾਦਸਾ ਅਨਫੋਰਚੂਨੇਟਲੀ ਹੁੰਦਾ ਜਿਹਦੇ ਕਰਕੇ ਮੈਂਟਲ ਹੈਲਥ ਦੀ ਗੱਲ ਕਰਨੀ ਪੈਂਦੀ ਹੈ। ਵੀ ਸ਼ੁਡਨਟ ਵੇਟ ਫੋਰ ਏ ਇੰਸਟੈਂਸ, ਕਿਸੇ ਕਾਰਨ ਦੀ ਸਾਨੂੰ ਵੇਟ ਨਹੀਂ ਕਰਨੀ ਚਾਹੀਦੀ। ਇਸ ਚੀਜ਼ ਨੂੰ ਲੈ ਕੇ ਲਗਾਤਾਰ ਕੰਸਿਸਟੈਂਟ ਕਨਵਰਸੇਸ਼ਨਸ ਹੋਣੀਆਂ ਚਾਹੀਦੀਆਂ, ਬਿਕੋਜ਼ ਇਹ ਇਸ਼ੂ ਇੱਕ ਇਹੋ ਜਿਹਾ ਹੈਗਾ ਜਿਹਨੂੰ ਜਿੰਨਾ ਅਸੀਂ ਦਬਾਉਂਦੇ ਹਾਂ ਓਨਾ ਉਹ ਵਰਸ ਹੁੰਦਾ ਹੈ। ਬਟ ਜਦੋਂ ਅਸੀਂ ਖੁੱਲ੍ਹ ਕੇ ਮੈਂਟਲ ਹੈਲਥ ਬਾਰੇ ਗੱਲ ਕਰਦੇ ਹਾਂ, ਉਹਨਾਂ ਨੂੰ ਇਨ ਇਸ਼ੂਜ਼ ਨੂੰ ਐਡਰੈਸ ਕਰਦੇ ਹਾਂ, ਦੈਨ ਵੀ ਕੈਨ ਇੰਪਰੂਵ ਸੋਸਾਇਟੀ ਆਲ ਟੁਗੈਦਰ। ਸੋ ਕਿਸ ਤਰ੍ਹਾਂ ਪੋਲੀਟਿਕਸ ਅਤੇ ਮੈਂਟਲ ਹੈਲਥ ਅੱਜ ਨਿਊਜ਼ ਦੇ ਵਿੱਚ ਫੀਚਰ ਹੋ ਰਿਹਾ ਹੈ। ਸ਼ਾਇਦ ਤੁਸੀਂ ਜਾਨ ਫੈਟਰਮੈਨ ਦੀ ਸਟੋਰੀ ਫੋਲੋ ਕਰ ਰਹੇ ਹੋਣੇ ਹੋ। ਪਿਛਲੇ ਸਾਲ ਜਾਨ ਫੈਟਰਮੈਨ, ਹੂ ਇਜ਼ ਕਰੰਟਲੀ ਸੈਨੇਟਰ ਫਰਮ ਦ ਡੈਮੋਕ੍ਰੈਟਿਕ ਸਾਈਡ ਇਨ ਪੈਨਸਿਲਵੇਨੀਆ, ਇੱਕ ਸਟ੍ਰੋਕ ਸਫਰ ਕੀਤੇ ਸੀ। ਆਫਟਰ ਦੈਟ ਹੀ struggled a little bit in the midterm elections, but ultimately ended up winning, beating Dr. Oz, ਜੋ ਕਿ ਇੱਕ ਕਾਫੀ ਵੱਡੇ ਸੈਲੀਬ੍ਰਿਟੀ ਸੀਗੇ, ਬਟ ਰਿਪਬਲਿਕਨ ਸਾਈਡ ਨੂੰ ਰੈਪਰੈਜ਼ੈਂਟ ਕਰ ਰਹੇ ਸੀ। ਲਾਸਟ ਵੀਕ ਅਨਫੋਰਚੂਨੇਟਲੀ ਜਾਨ ਫੈਟਰਮੈਨ, ਸੈਨੇਟਰ ਫੈਟਰਮੈਨ, ਹਸਪੀਟਲ ਦੇ ਵਿੱਚ ਦਖਲ ਹੋਏ ਬਿਕਾਜ਼ ਆਫ ਲਾਈਟ ਹੈਡedness। ਉਹਨਾਂ ਨੂੰ ਥੋੜ੍ਹਾ ਡਿਜ਼ੀ ਫੀਲ ਹੋ ਰਿਹਾ ਸੀ। ਅੱਜ ਖਬਰ ਬ੍ਰੇਕ ਹੋਈ ਹੈ that Senator John Fetterman has checked into the Walter Reed National Military Medical Center to treat his clinical depression. AIDS ਸਾਨੂੰ ਇਹ ਦੱਸ ਰਹੇ ਹੈ, ਰਿਪੋਰਟਿੰਗ ਦੇ ਵਿੱਚ ਇਹ ਪਤਾ ਲੱਗ ਰਿਹਾ ਹੈ ਕਿ ਜੋ ਰਿਕਵਰੀ ਜੌਨ ਫੈਟਰਮੈਨ ਦੀ ਪਿਛਲੇ ਸਾਲ ਤੋਂ ਚੱਲ ਰਹੀ ਹੈ, ਅਲੋਂਗਸਾਈਡ ਦੀ ਵੈਰੀ ਸਟ੍ਰੈਸਫੁਲ ਨੇਚਰ ਆਫ ਰਨਿੰਗ ਫॉर ਰੀ-ਇਲੈਕਸ਼ਨ, ਅਤੇ ਇਸ ਪੋਲੀਟੀਕਲ ਕਲਾਈਮੇਟ ਦੇ ਵਿੱਚ ਕਾਫੀ ਸਟ੍ਰੈਸ ਅਤੇ ਮੈਂਟਲ ਪ੍ਰੈਸ਼ਰ ਤੋਂ ਬਾਅਦ ਜੌਨ ਫੈਟਰਮੈਨ ਨੇ ਹੈਲਪ ਲੈਣ ਦੀ ਕੋਸ਼ਿਸ਼ ਕੀਤੀ ਹੈ ਆਪਦੇ ਕਲੀਨਿਕਲ ਡਿਪਰੈਸ਼ਨ ਨੂੰ ਟਰੀਟ ਕਰਨ ਦੇ ਲਈ। ਵਾਂਸ ਅਗੈਨ John Fetterman has checked into Walter Reed Medical Center। ਇਹ ਅੱਜ ਦੀ ਬ੍ਰੇਕਿੰਗ ਖਬਰ ਹੈਗੀ। ਇਹਦੇ ਬਾਰੇ ਹੋਰ ਜਾਣਕਾਰੀ ਅਸੀਂ ਤੁਹਾਡੇ ਨਾਲ ਪੇਸ਼ ਕਰਾਂਗੇ। ਇਨਫੈਕਟ ਅਗਲੇ ਹਫਤੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਅਸੀਂ ਇੱਕ ਸਪੈਸ਼ਲ ਮੈਂਟਲ ਹੈਲਥ ਦੇ ਅਰਾਊਂਡ ਪ੍ਰੋਗਰਾਮ ਲੈ ਕੇ ਆ ਰਹੇ ਹਾਂ। ਦੇਅਰ ਆਰ ਸਮ ਅਦਰ ਹੈਡਲਾਈਨਸ ਜੋ ਕਿ ਨੇਸ਼ਨ ਵਾਈਡ ਵੱਡੇ ਲੈਵਲ 'ਤੇ ਰਿਪੋਰਟ ਕੀਤੀਆਂ ਜਾ ਰਹੀਆਂ, ਜਿਹਦੇ ਬਾਰੇ ਇਹ ਮੁੱਦਾ ਇੱਕ ਵਾਰੀ ਫਿਰ ਲਾਜ਼ਮੀ ਬਣ ਗਿਆ ਸਾਡੇ ਲਈ। ਇਹ ਅਗਲੇ ਹਫਤੇ ਤੁਹਾਡੇ ਨਾਲ ਹੋਰ ਡੀਟੇਲ ਵਿੱਚ ਡਿਸਕਸ ਕਰਾਂਗੇ। ਜਿੱਥੇ ਨੈਸ਼ਨਲ ਲੈਵਲ ਦੀ ਗੱਲ ਆਉਂਦੀ, ਆਫ ਕੋਰਸ ਪ੍ਰੈਜ਼ੀਡੈਂਟ ਬਾਈਡਨ ਵਾਜ਼ ਟਾਕਿੰਗ ਟੂ ਦ ਪ੍ਰੈਸ ਟੂਡੇ, ਟੂ ਦ ਕੰਟਰੀ। ਇਨਫੈਕਟ ਪਹਿਲੀ ਵਾਰੀ ਪ੍ਰੈਜ਼ੀਡੈਂਟ ਬਾਈਡਨ ਨੇ ਮੁਲਕ ਨੂੰ ਅੱਜ ਐਡਰੈਸ ਕੀਤਾ ਹੈ ਇਹ ਅਨਆਈਡੈਂਟੀਫਾਈਡ ਫਲਾਈਂਗ ਆਬਜੈਕਟਸ, ਸਪਾਈ ਬਲੂਨ ਚਰਚੇ ਦੇ ਵਿੱਚ। ਇਨਫੈਕਟ ਜੋ ਇਸ ਵੀਕਐਂਡ 3 ਹੋਰ ਆਬਜੈਕਟਸ ਸ਼ੂਟ ਡਾਊਨ ਕੀਤੇ ਗਏ ਸੀ US ਮਿਲਟਰੀ ਵੱਲੋਂ। ਅੱਜ ਪ੍ਰੈਜ਼ੀਡੈਂਟ ਬਾਈਡਨ ਅਤੇ ਪਿਛਲੇ 1-2 ਦਿਨਾਂ ਦੇ ਵਿੱਚ ਉਹਨਾਂ ਦੀ ਟੀਮ ਕਲੈਰੀਫਾਈ ਕਰ ਰਹੀ ਹੈ ਕਿ ਇਹ 3 ਆਬਜੈਕਟਸ, ਇਹਨਾਂ ਨੂੰ ਕਿਹਾ ਜਾ ਰਿਹਾ ਨਾਟ ਅ ਬਲੂਨ, ਐਨ ਆਬਜੈਕਟ, ਇਹ ਆਬਜੈਕਟਸ ਚਾਈਨਾ ਦੇ ਨਾਲ ਨਹੀਂ ਜੁੜੇ ਹੋਏ ਸੀ। ਇਹ ਸਰਵੇਲੈਂਸ ਅਤੇ ਸਪਾਈੰਗ ਦੇ ਨਾਲ ਮੋਸਟ ਲਾਈਕਲੀ ਨਹੀਂ ਜੁੜੇ ਹੋਏ ਸੀ। ਇਨਫੈਕਟ ਪ੍ਰੈਜ਼ੀਡੈਂਟ ਬਾਈਡਨ ਸੈਡ ਟੁਡੇ ਦੈਟ ਇਸ ਕੰਟਰੋਵਰਸੀ ਦੇ ਵਿੱਚ ਲੱਗਦਾ ਹੈ ਕਿ ਇਹ ਜੋ 3 ਸਭ ਤੋਂ ਰੀਸੈਂਟ ਆਬਜੈਕਟ ਸੀਗੇ, ਇਹ ਸ਼ਾਇਦ ਕਿਸੇ ਪ੍ਰਾਈਵੇਟ ਕੰਪਨੀ ਦੇ ਨਾਲ ਜੁੜੇ ਹੋਣ, ਮੇਬੀ ਜਸਟ ਅ ਬਿਜ਼ਨਸ ਥਿੰਗ। ਐਂਡ ਇਹਦਾ ਕਾਰਨ ਇਹ ਦਿੱਤਾ ਪ੍ਰੈਜ਼ੀਡੈਂਟ ਬਾਈਡਨ ਨੇ ਦੈਟ ਹੁਣ ਇਹ ਜ਼ਿਆਦਾ ਇਹਨਾਂ ਦੀ ਗਿਣਤੀ ਇਸ ਕਰਕੇ ਅੱਗੇ ਆ ਰਹੀ ਹੈ, ਇਹੋ ਜਿਹੇ ਆਬਜੈਕਟਸ ਦੀ ਜਾਂ ਇਹੋ ਜਿਹੇ ਬਲੂਨਸ ਦੀ, ਇਹੋ ਜਿਹੇ ਸਪਾਈ ਪ੍ਰੋਗਰਾਮਸ ਦੀ, ਬਿਕੋਜ਼ US ਮਿਲਟਰੀ ਨੇ ਰੀਸੈਂਟਲੀ ਆਪ ਦੇ ਰੇਡਾਰ ਕ੍ਰਾਈਟੇਰੀਆ ਨੂੰ ਥੋੜ੍ਹਾ ਹੋਰ ਲੂਸਨ ਕੀਤਾ ਹੈ। ਇਹਦੇ ਕਰਕੇ ਉਹਨਾਂ ਦੇ ਜੋ ਰੇਡਾਰ ਸਕੈਨਿੰਗ ਹੁੰਦੀ ਹੈ ਉਹਦੇ ਵਿੱਚ ਹੋਰ ਆਬਜੈਕਟਸ ਪਿਕਅਪ ਹੋ ਰਹੇ। ਇਸ ਕਰਕੇ ਇੰਨੇ ਜ਼ਿਆਦਾ ਆਬਜੈਕਟਸ ਨਹੀਂ, ਛੋਟੀ ਕੁਛ ਦਿਨਾਂ ਦੀ ਗਿਣਤੀ ਦੇ ਵਿੱਚ ਫੜੇ ਗਏ, ਸ਼ੂਟ ਡਾਊਨ ਕੀਤੇ ਗਏ।
ਹਲੇ ਵੀ ਗਵਰਨਮੈਂਟ ਵੱਲੋਂ ਪ੍ਰੋਪਰਲੀ ਇਹ ਨਹੀਂ ਦੱਸਿਆ ਗਿਆ ਕਿ ਇਹ ਆਬਜੈਕਟਸ ਕੀ ਸੀਗੇ। ਸ਼ਾਇਦ ਤੁਸੀਂ ਅਗਰ ਇਹ ਨਿਊਜ਼ ਫੋਲੋ ਕਰ ਰਹੇ ਹੋ, ਤੁਸੀਂ ਕੱਲ੍ਹ ਜਾਂ ਪਿਛਲੇ ਕੁਝ ਦਿਨਾਂ ਦੀ ਖਬਰਾਂ ਦੇ ਵਿੱਚ ਇਹ ਸੁਣਿਆ ਹੋਣਾ ਹੈ ਕਿ ਉਹ 3 ਆਬਜੈਕਟਸ ਤਿੰਨੋਂ ਇਹੋ ਜਿਹੀ ਔਖੀ ਥਾਵਾਂ 'ਤੇ ਡਿੱਗੇ ਜਿੱਥੇ ਉਹਨਾਂ ਨੂੰ ਰਿਕਵਰ ਕਰਨ ਦੇ ਵਿੱਚ ਥੋੜ੍ਹਾ ਟਾਈਮ ਲੱਗ ਰਿਹਾ ਸੀ। One was in the Canadian mountains, one was under the ocean, under a lake, excuse me। ਸੋ ਇਸ ਕਰਕੇ ਇਹਨਾਂ ਦੇ ਬਾਰੇ ਜਾਣਕਾਰੀ ਹੌਲੀ ਹੌਲੀ ਨਿਕਲ ਰਹੀ ਹੈ। ਬਟ ਅੱਜ ਪ੍ਰੈਜ਼ੀਡੈਂਟ ਬਾਈਡਨ ਨੇ ਕੰਟਰੀ ਨੂੰ ਐਡਰੈਸ ਕਰਕੇ ਇਹ ਕਿਹਾ ਕਿ ਇਹ 3 ਆਬਜੈਕਟਸ ਚਾਈਨਾ ਦੇ ਨਾਲ ਨਹੀਂ ਜੁੜੇ ਹੋਏ ਸੀ। ਸ਼ਾਇਦ ਇਹ ਕਿਸੇ ਪ੍ਰਾਈਵੇਟ ਨਾਨ ਸਰਵੇਲੈਂਸ ਨਾਨ ਮਿਲਟਰੀ ਐਕਟੀਵਿਟੀ ਦੇ ਨਾਲ ਜੁੜੇ ਹੋਏ ਆਬਜੈਕਟਸ ਸੀਗੇ। ਬਟ ਮੋਰ ਅਰਾਊਂਡ ਦਿਸ। ਐਂਡ ਲਾਸਟਲੀ ਜਿੱਥੇ ਪ੍ਰੈਜ਼ੀਡੈਂਟ ਬਾਈਡਨ ਦੀ ਗੱਲ ਕਰ ਰਹੇ ਹਾਂ ਉੱਥੇ ਫਾਰਮਰ ਪ੍ਰੈਜ਼ੀਡੈਂਟ ਟਰੰਪ ਨੂੰ ਲੈ ਕੇ ਵੀ ਅੱਜ ਇੱਕ ਹੋਰ ਖਬਰ ਬ੍ਰੇਕ ਹੋਈ। ਅਮੰਗਸਟ ਦੀ ਮੈਨੀ ਲੀਗਲ ਚੈਲੰਜਸ ਫਾਰਮਰ ਪ੍ਰੈਜ਼ੀਡੈਂਟ ਟਰੰਪ ਦੇ ਕਿੰਨੇ ਕਾਨੂੰਨੀ ਮਸਲੇ ਚੱਲਦੇ ਪਏ ਉਹਨਾਂ ਦੇ ਵਿੱਚੋਂ ਇੱਕ ਜਾਰਜੀਆ ਦੇ ਵਿੱਚ ਜੋ ਗ੍ਰੈਂਡ ਜੂਰੀ ਇਨਵੈਸਟੀਗੇਸ਼ਨ ਆਨਗੋਇੰਗ ਹੈਗੀ ਰਿਗਾਰਡਿੰਗ former President Trump's role in obstruction of justice and election tampering ਜੋ ਕਿ 2020 ਦੇ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਤੋਂ ਬਾਅਦ ਹੋਇਆ ਸੀ। ਉਹਦੇ ਵਿੱਚ ਜੋ ਅੱਜ ਡਾਕੂਮੈਂਟ ਰਿਲੀਜ਼ ਹੋਇਆ ਇਹਦੇ ਕੁਝ ਕਾਗਜ਼ ਇਸ ਰਿਪੋਰਟ ਦੇ ਅੱਜ ਰਿਲੀਜ਼ ਕੀਤੇ ਗਏ। ਇਹ ਸਾਨੂੰ ਇਹ ਦੱਸਦੇ ਹੈ that this jury has not found any voter fraud ਕਿ ਜਾਰਜੀਆ ਦੇ ਵਿੱਚ statewide level ਤੇ 2020 ਦੇ ਇਲੈਕਸ਼ਨ ਦੇ ਵਿੱਚ ਕੋਈ ਵੋਟਰ ਫਰਾਡ ਨਹੀਂ ਪਾਇਆ ਗਿਆ। ਬਟ ਇਸ ਜਰੀ ਨੂੰ ਇਹ ਲੱਗਦਾ ਕਿ ਕੁਝ ਵਿਟਨੈਸਿਸ 1 or 2 ਵਿਟਨੈਸਿਸ ਨੇ oath ਦੇ ਅੰਡਰ on the witness stand perjury commit ਕੀਤੀ। that means ਉਹਨਾਂ ਨੇ ਝੂਠ ਬੋਲਿਆ, knowingly ਝੂਠ ਬੋਲਿਆ oath ਲੈ ਕੇ ਕੋਰਟ ਦੇ ਸਟੈਂਡ ਦੇ ਵਿੱਚ। ਐਂਡ ਇਹਦੇ ਕਰਕੇ ਸ਼ਾਇਦ ਕ੍ਰਿਮੀਨਲ ਚਾਰਜਸ ਆ ਸਕਦੇ ਆ। once again this is an ongoing story। ਇਹਦੇ ਉੱਤੇ ਵੀ ਹਲੇ ਤੱਕ ਜ਼ਿਆਦਾ ਜਾਣਕਾਰੀ ਨਹੀਂ ਰਿਲੀਜ਼ ਕੀਤੀ ਗਈ ਕਿਸ ਤਰ੍ਹਾਂ ਦੇ ਚਾਰਜਸ ਅਤੇ ਕਿਹਨਾਂ ਦੇ ਖਿਲਾਫ ਇਹ ਚਾਰਜਸ ਅੱਗੇ ਵਧਾਏ ਜਾਣਗੇ। ਸੋ ਇਹਦੇ ਉੱਤੇ ਵੀ ਐਂਡ ਆਫ ਕੋਰਸ ਫਾਰਮਰ ਪ੍ਰੈਜ਼ੀਡੈਂਟ ਟਰੰਪਸ like I said many legal challenges। ਜਿਸ ਤਰ੍ਹਾਂ ਸਟੋਰੀਜ਼ ਹੋਰ ਬ੍ਰੇਕ ਹੁੰਦੀਆਂ ਇਹਨਾਂ ਦੇ ਬਾਰੇ ਜਾਣਕਾਰੀ ਤੁਹਾਨੂੰ ਅਸੀਂ ਦੱਸਦੇ ਰਵਾਂਗੇ। ਤਾਂ ਮੈਂ ਕਹਾਂਗੀ ਵੱਡੀ ਕੁਝ ਹੈਡਲਾਈਨਸ ਤੁਹਾਡੇ ਨਾਲ ਸ਼ੇਅਰ ਕਰ ਰਹੀ ਸੀ ਬਟ ਸਾਡੀ ਕਮਿਊਨਿਟੀ ਲਈ ਖਾਸ ਕਰਕੇ ਜੋ ਇੱਥੇ ਹਲੇ ਵੀ ਇਮੀਗ੍ਰੇਸ਼ਨ ਪ੍ਰੋਸੈਸ ਦੇ ਰਾਹੀਂ ਲੰਘ ਰਹੇ ਹੈ ਜਾਂ ਫਾਈਲ ਕਰਨ ਦੀ ਸੋਚ ਰਹੇ ਹੈ, ਕਾਫੀ ਵੱਡੀ ਇੱਕ ਨਵੀਂ ਗਾਈਡੈਂਸ, ਇੱਕ ਨਵਾਂ ਚੇਂਜ USCIS ਦੇ ਲਾਜ਼ ਦੇ ਵਿੱਚ ਪ੍ਰੋਸੈਸ ਦੇ ਵਿੱਚ 14 ਤਰੀਕ ਤੋਂ ਲਾਗੂ ਹੋਇਆ ਹੈ। ਤੇ ਇਹਦੇ ਬਾਰੇ ਸਾਰੀ ਜਾਣਕਾਰੀ ਸ਼ੇਅਰ ਕਰਨ ਲਈ ਅੱਜ ਸ਼ਾਮ ਦੇ ਗੈਸਟ ਸਾਡੇ ਨਾਲ ਜੁੜੇ ਹਨ। ਜੁਆਇਨਿੰਗ ਅਸ ਫਰਮ ਦ ਗ੍ਰੇਟ ਸਟੇਟ ਆਫ ਕੈਲੀਫੋਰਨੀਆ once again ਇਮੀਗ੍ਰੇਸ਼ਨ ਅਟਾਰਨੀ ਤਨਵੀਰ ਜੋਸ਼ੀ। Tanveer, welcome back to the program. So good to have you. Sat Sri Akal. Sat Sri Akal, Ashwita. ਕੀ ਹਾਲ ਹੈ ਤੁਹਾਡਾ? ਸਭ ਠੀਕ ਹੈਗਾ। I'm so glad Tanveer that ਤੁਸੀਂ ਸਾਡੇ ਨਾਲ ਫਿਰ ਜੁੜੇ ਹੋ। You know immigration ਨੂੰ ਲੈ ਕੇ we have a pretty big development but ਮੈਂ ਚਾਹਾਂਗੀ ਕਿ ਇਹ ਜੋ ਪੂਰੀ ਨਵੀਂ ਗਾਈਡੈਂਸ ਹੈਗੀ ਕਿਹਦੇ ਉੱਤੇ ਲਾਗੂ ਹੁੰਦੀ ਹੈ, ਕਿਸ ਤਰ੍ਹਾਂ ਲੋਕੀ ਇਹਦਾ ਬੈਨੀਫਿਟ ਲੈ ਸਕਦੇ ਹੈ, ਉਹਦੇ ਬਾਰੇ ਸਾਰੀ ਜਾਣਕਾਰੀ ਤੁਹਾਡੇ ਨਾਲ ਮੈਂ ਡਿਸਕਸ਼ਨ ਕਰਨਾ ਚਾਹੁੰਦੀ। ਬਟ ਉਸ ਤੋਂ ਪਹਿਲੇ this new guidance specifically targets the Child Status Protection Act ਸਿਸਪਾ ਜਿਹਨੂੰ ਕਿਹਾ ਜਾਂਦਾ ਹੈ। ਤੇ ਜਿਨ੍ਹਾਂ ਨੂੰ ਨਹੀਂ ਇਸ ਚੀਜ਼ ਬਾਰੇ ਪਤਾ, ਸਭ ਤੋਂ ਪਹਿਲੇ ਤਨਵੀਰ ਲੈਟਸ ਸਟਾਰਟ ਵਿਦ what CISPA is। what is this Child Status Protection Act and ਪੁਰਾਣੇ ਟਾਈਮ ਦੇ ਵਿੱਚ ਇਹ ਕਿਸ ਤਰ੍ਹਾਂ ਲਾਗੂ ਹੁੰਦਾ ਸੀ before this new change took place? ਸੋ ਚਾਈਲਡ ਸਟੇਟਸ ਪ੍ਰੋਟੈਕਸ਼ਨ ਐਕਟ ਜਿਹੜਾ ਮੇਨ ਪਰਪਸ ਹੈ ਉਹ ਇਹ ਹੈ ਕਿ ਆਪਣੇ ਬਹੁਤ ਲੌਂਗ ਟਾਈਮ ਜਿਹੜੇ ਵੇਟਿੰਗ ਪੀਰੀਅਡ ਨੇ, ਜਦੋਂ ਆਪਾਂ ਫੈਮਿਲੀ ਦੀ ਪਟੀਸ਼ਨ ਕਰਦੇ ਹਾਂ ਜਾਂ ਇੰਪਲੋਇਮੈਂਟ ਦੀ ਪਟੀਸ਼ਨ ਕਰਦੇ ਹਾਂ ਤਾਂ ਉਹਦੇ ਵਿੱਚ ਫਿਰ ਜਿਹੜੇ ਡੈਰੀਵੇਟਿਵ ਜਿਹੜੇ ਆਪਣੇ ਡਿਪੈਂਡੈਂਟ ਬੱਚੇ ਸੀਗੇ ਉਹ ਕਈ ਵਾਰੀ ਏਜ ਆਊਟ ਹੋ ਜਾਂਦੇ ਹੁੰਦੇ ਸੀਗੇ 21 ਸਾਲ ਤੋਂ ਜ਼ਿਆਦਾ, ਤਾਂ ਫਿਰ ਉਹ ਨਾਲ ਆਪਣੇ ਅਕੰਪਨੀ ਨਹੀਂ ਕਰ ਪਾਉਂਦੇ ਸੀਗੇ ਪੇਰੈਂਟਸ ਨੂੰ। ਸੋ ਉਹਦੇ ਲਈ ਲਾਅ ਬਣਾਇਆ ਗਿਆ ਸੀਗਾ ਕਿ ਜਿਹੜੇ ਬੱਚੇ ਏਜ ਆਊਟ ਕਰਦੇ ਪਏ ਨੇ ਤਾਂ ਜਿਹੜਾ ਟਾਈਮ ਜਦੋਂ ਪਟੀਸ਼ਨ ਤੁਹਾਡੀ ਫਾਈਲ ਹੋਈ ਆ, ਜਿਹੜਾ ਇੱਕ ਜਨਰਲ ਰੂਲ ਹੈ ਕਿ ਜਦੋਂ ਤੁਹਾਡੀ ਪਟੀਸ਼ਨ ਫਾਈਲ ਹੋਈ ਆ, ਜਦੋਂ ਤੁਹਾਡੀ ਪਟੀਸ਼ਨ ਅਪਰੂਵ ਹੁੰਦੀ ਆ, ਉਹ ਜਿਹੜਾ ਵੇਟਿੰਗ ਟਾਈਮ ਪੀਰੀਅਡ ਆ ਉਹ ਜਦੋਂ ਉਸ ਪ੍ਰਿੰਸੀਪਲ ਐਪਲੀਕੈਂਟ ਨੂੰ ਵੀਜ਼ਾ ਅਵੇਲੇਬਲ ਹੋਇਆ, ਮਤਲਬ ਕਿ ਜਦੋਂ ਯੂਜਲੀ ਕਿ ਇਹਨਾਂ ਦੀ ਹੁਣ ਫਾਈਲ ਇਹਨਾਂ ਨੂੰ ਵੀਜ਼ਾ ਮਿਲ ਸਕਦਾ, ਤਾਂ ਉਸ ਵੇਲੇ ਉਹ ਜਿਹੜੀ ਬੱਚੇ ਦੀ ਉਮਰ ਆ ਉਹਦੇ ਵਿੱਚੋਂ ਉਹ ਟਾਈਮ ਆਪਾਂ ਸਬਟਰੈਕਟ ਕਰ ਸਕਦੇ ਹਾਂ, ਘਟਾ ਸਕਦੇ ਹਾਂ ਜਿਹੜਾ ਵੇਟਿੰਗ ਟਾਈਮ ਸੀਗਾ। ਸੋ ਜੇ ਉਹ ਫਾਰਮੂਲਾ ਲਾਉਣ ਤੋਂ ਬਾਅਦ ਉਹ ਬੱਚੇ ਦੀ ਉਮਰ 21 ਸਾਲ ਤੋਂ ਘੱਟ ਬਣਦੀ ਹੈ ਤਾਂ ਉਹ ਬੱਚਾ ਫਿਰ ਵੀ 21 ਸਾਲ ਤੋਂ ਉੱਪਰ ਹੋਣ ਦੇ ਬਾਵਜੂਦ ਵੀ ਵੀਜ਼ਾ ਲੈ ਕੇ ਅਮਰੀਕਾ ਦੇ ਵਿੱਚ ਨਾਲ ਪੇਰੈਂਟਸ ਦੇ ਆ ਸਕਦਾ ਸੀ।
ਸੋ ਇਹ ਇੱਕ ਜਿਹੜਾ ਇਨ ਨਟਸ਼ੈਲ ਜਿਹੜਾ ਸਿਸਪਾ ਜਿਹੜਾ ਸ਼ੁਰੂਆਤ ਦੇ ਵਿੱਚ ਹੋਇਆ ਸੀਗਾ। ਸੋ ਇਹ ਮਤਲਬ ਹਰ ਕੈਟੇਗਰੀ ਤੇ ਅਪਲਾਈ ਹੁੰਦਾ, ਅਸਾਈਲੀਜ਼ ਤੇ ਅਪਲਾਈ ਹੁੰਦਾ, ਰੈਫਿਊਜੀਜ਼ ਤੇ ਅਪਲਾਈ ਹੁੰਦਾ, ਇੰਪਲੋਇਮੈਂਟ ਬੇਸਿਸ ਤੇ ਵੀ ਅਪਲਾਈ ਹੁੰਦਾ ਜੀ। ਤੇ ਸ਼ੁਰੂ ਦੇ ਵਿੱਚ ਮੇਨਲੀ ਇਹਦਾ ਪਰਪਸ ਸੀਗਾ ਕਿ ਜਿਹਨੂੰ ਆਪਾਂ ਐਡਜਸਟਮੈਂਟ ਕਹਿੰਦੇ, ਜਿਹੜੇ ਲੋਕੀ ਅਮਰੀਕਾ ਵਿੱਚ ਪਹਿਲਾਂ ਤੋਂ ਰਹਿ ਰਹੇ ਨੇ ਉਹ ਆਪਣੀ ਐਡਜਸਟਮੈਂਟ ਦੀ ਐਪਲੀਕੇਸ਼ਨ ਫਾਈਲ ਕਰਦੇ ਨੇ, ਪਰ ਉਹ ਸੇਮ ਜਿਹੜਾ ਰੂਲ ਸੀਗਾ ਅਪਲਾਈ ਹੋਇਆ ਕਾਉਂਸਲਰ ਪ੍ਰੋਸੈਸਿੰਗ, ਜਿਹਨੂੰ ਆਪਾਂ ਕਹਿੰਦੇ ਆ ਕਿ ਵੀਜ਼ਾ ਕੰਟਰੀ ਤੋਂ ਬਾਹਰ ਲੈਣਾ। ਤਾਂ ਉਹਦੇ ਵਿੱਚ ਕਾਫੀ ਲੋਕਾਂ ਨੂੰ ਹੈਲਪ ਮਿਲੀ। ਇਹਦੇ ਵਿੱਚ ਕਈ ਬੱਚੇ ਜਿਹੜੇ ਆ 21 ਤੋਂ ਟੱਪ ਚੁੱਕੇ ਸੀਗੇ, ਉਹ ਵੀ ਨਾਲ ਆਪਣੇ ਪੇਰੈਂਟਸ ਦੇ ਜੀ ਆ ਪਾਏ ਨੇ। ਸੋ once again ਇਸ ਨਵੀਂ ਗਾਈਡੈਂਸ ਬਾਰੇ ਤੁਸੀਂ ਹੁਣ ਦੱਸ ਰਹੇ ਹੋ ਜੋ ਕਿ ਸਿਰਫ 2 ਦਿਨ ਪਹਿਲੇ ਇੰਪਲੀਮੈਂਟ ਹੋਈ ਹੈ, 14 ਤਰੀਕ ਨੂੰ ਇਹ ਇੰਪਲੀਮੈਂਟ ਹੋਈ ਹੈ। ਸੋ ਇਹਦੇ ਵਿੱਚ ਪਹਿਲੇ ਕਿਸੇ ਹੋਰ ਡੇਟ ਨੂੰ ਇਸਤੇਮਾਲ ਕੀਤਾ ਜਾਂਦੀ ਸੀ, ਹੁਣ ਕਿਸੇ ਹੋਰ ਡੇਟ ਦੇ ਬਲਬੂਤੇ ਉੱਤੇ ਬੱਚਿਆਂ ਨੂੰ ਜੋ ਲੌਂਗ ਟਰਮ ਵੀਜ਼ਾ ਹੋਲਡਰਸ ਦੇ ਬੱਚੇ ਹੈਗੇ ਉਹਨਾਂ ਨੂੰ ਇਹਦਾ ਫਾਇਦਾ ਹੋਏਗਾ। ਤਨਵੀਰ, once again ਇਹ ਜੋ ਗਾਈਡੈਂਸ ਹੈਗੀ, when we talk about who it affects, how it affects, ਪੁਰਾਣੇ ਟਾਈਮ ਦੇ ਵਿੱਚ ਸਿਸਪਾ which is once again ਜਿਸ ਤਰ੍ਹਾਂ ਤੁਸੀਂ ਕਿਹਾ ਇਹ ਸਿਰਫ ਇੱਕ ਦਾਇਰੇ ਦੇ ਵਿੱਚ ਇਮੀਗ੍ਰੇਸ਼ਨ ਦੇ ਵਿੱਚ ਲਾਗੂ ਨਹੀਂ ਹੁੰਦੀ, ਵੱਖ-ਵੱਖ ਐਪਲੀਕੇਸ਼ਨਸ ਉੱਤੇ ਲਾਗੂ ਹੁੰਦੀ, ਭਾਵੇਂ ਉਹ ਅਸਾਈਲਮ ਹੋਏ ਜਾਂ ਕਿਸੇ ਵੀ ਹੋਰ ਤਰ੍ਹਾਂ। was this something that ਲੋਕਾਂ ਨੂੰ ਇਹਦੇ ਕਰਕੇ ਲਾਈਕ ਬਹੁਤ ਵੱਡਾ ਇੰਪੈਕਟ ਹੁੰਦਾ ਸੀ? was there a large number of dependents ਜਾਂ ਬੱਚੇ ਪਰਿਵਾਰਾਂ ਦੇ ਵਿੱਚ ਜਿਨ੍ਹਾਂ ਨੂੰ ਇਸ ਚੀਜ਼ ਤੋਂ ਨੁਕਸਾਨ ਹੋ ਰਿਹਾ ਸੀ? ਹਾਂਜੀ, ਸੋ ਸਿਰਫ ਜੇ ਆਪਾਂ ਇੰਡੀਆ ਨੂੰ ਦੇਖੀਏ ਤੇ ਜਿਹੜੀਆਂ ਮੇਨ 3 ਕੰਟਰੀਜ਼ ਨੇ, ਇੰਡੀਆ, ਫਿਲੀਪੀਨਸ, ਚਾਈਨਾ ਤੇ ਮੈਕਸੀਕੋ ਟੋਟਲ। ਸੋ ਇਹਨਾਂ ਤੋਂ ਆਪਣੇ ਬਹੁਤ ਐਪਲੀਕੈਂਟਸ ਆਉਂਦੇ ਨੇ। ਸੋ ਮੈਕਸੀਕੋ ਦਾ ਵੇਟਿੰਗ ਪੀਰੀਅਡ ਸਭ ਤੋਂ ਜ਼ਿਆਦਾ ਹੈ, ਚਾਈਨਾ ਦਾ ਵੀ ਕਾਫੀ ਹੈ। ਸੋ ਇਹਨਾਂ ਦੇ ਵਿੱਚ ਕਾਫੀ ਬੱਚੇ ਕਈ ਵਾਰੀ ਸਿਰਫ ਕੁਝ ਦਿਨਾਂ ਕਰਕੇ ਉਹ ਨਾਲ ਨਹੀਂ ਆ ਪਾਉਂਦੇ ਸੀਗੇ ਆਪਣੀ ਫੈਮਿਲੀ ਦੇ। ਤਾਂ ਕਈ ਵਾਰੀ ਤੁਹਾਡੀ ਜਿਹੜੀ ਪਟੀਸ਼ਨ ਪੈਂਡਿੰਗ ਹੈ 1 ਸਾਲ ਲਈ ਜਾਂ 2 ਸਾਲਾਂ ਲਈ ਜਾਂ 6 ਮਹੀਨੇ ਦੇ ਲਈ, ਤਾਂ ਉਹਦੇ ਵਿੱਚ ਉਹ ਐਪਲੀਕੈਂਟ ਦੀ ਕੋਈ ਗਲਤੀ ਨਹੀਂ ਆ, ਠੀਕ ਹੈ। ਸੋ ਕਾਂਗਰਸ ਨੇ ਸੋਚਿਆ ਕਿ this should benefit a lot of kids who were left behind just because of delay caused by the government or immigration. So ਉਸ ਚੀਜ਼ ਨੂੰ ਰੈਕਟੀਫਾਈ ਕਰਨ ਦੇ ਲਈ ਉਹਨਾਂ ਨੇ ਇਹ ਬਹੁਤ ਵਧੀਆ ਸਟੈਪ ਚੱਕਿਆ ਸੀਗਾ। ਤਾਂ ਉਹਦੇ ਵਿੱਚ ਬਹੁਤ ਹੈਲਪ ਹੋਈ ਹੈ, ਬਹੁਤ ਸਾਰੇ ਡਿਪੈਂਡੈਂਟਸ ਨੂੰ, ਬਹੁਤ ਸਾਰੇ ਪੇਰੈਂਟਸ ਨੂੰ ਇਹਦੇ ਵਿੱਚ ਹੈਲਪ ਹੋਈ ਹੈ। ਕਿਉਂਕਿ ਖਾਸ ਕਰਕੇ ਆਪਣੇ ਕਲਚਰ ਦੇ ਵਿੱਚ ਆਪਾਂ ਜੇ ਇੰਡੀਆ ਦੀ ਗੱਲ ਕਰੀਏ ਤਾਂ ਬੱਚੇ ਨੂੰ ਇਕੱਲਾ ਛੱਡ ਕੇ ਆਉਣਾ ਇੰਡੀਆ ਦੇ ਵਿੱਚ it broke the families apart। ਕਈ ਵਾਰੀ ਤਾਂ ਪੇਰੈਂਟਸ ਇਮੀਗ੍ਰੇਟ ਨਹੀਂ ਕਰ ਪਾਉਂਦੇ ਸੀਗੇ ਕਿ ਜੇ ਇੱਕ ਹੀ ਬੱਚਾ ਉਹਨਾਂ ਦੇ ਕੋਲ ਹੈਗਾ ਤਾਂ the child is 21 and a half, ਤਾਂ ਅੱਧੇ ਸਾਲ ਪਿੱਛੇ ਉਹ ਬੱਚਾ ਨਹੀਂ ਨਾਲ ਆ ਪਾ ਰਿਹਾ, ਤਾਂ it was causing a lot of problems. Yeah. I'm so glad that ਇਸ ਚੀਜ਼ ਬਾਰੇ ਅੱਜ ਅਸੀਂ once again ਜਾਣਕਾਰੀ ਸ਼ੇਅਰ ਕਰ ਰਹੇ ਹਾਂ because this change, this new guidance really ਪਰਿਵਾਰਾਂ ਦੇ ਲਈ ਬਹੁਤ ਫਾਇਦੇਮੰਦ ਹੋ ਸਕਦੀ ਹੈ। but it's not just ਜਿਨ੍ਹਾਂ ਦੀ ਕਰੰਟ ਐਪਲੀਕੇਸ਼ਨਸ ਚੱਲ ਰਹੀਆਂ, ਕੁਝ ਹੋਰ ਡੀਟੇਲਸ ਵੀ ਹੈਗੀਆਂ ਖਾਸ ਕਰਕੇ ਉਹਨਾਂ ਦੇ ਲਈ ਜਿਨ੍ਹਾਂ ਦੀ ਐਪਲੀਕੇਸ਼ਨਸ ਡਿਨਾਈ ਵੀ ਹੋ ਚੁੱਕੀਆਂ। ਇਹਦੇ ਬਾਰੇ ਮੈਂ ਹੋਰ ਜਾਣਕਾਰੀ ਤੁਹਾਡੇ ਤੋਂ ਲੈਣਾ ਚਾਹੁੰਦੀ ਹਾਂ। ਤਨਵੀਰ, ਇੱਥੇ ਇੱਕ ਬ੍ਰੇਕ ਲੈਣ ਦਾ ਸਮਾਂ ਆ ਗਿਆ। ਇਸ ਤਰ੍ਹਾਂ ਸਾਡੇ ਨਾਲ ਜੁੜੇ ਰਹੋ ਵਿਊਅਰਸ, ਤੁਸੀਂ ਵੀ ਇਸ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਖਾਸ ਕਰਕੇ ਜੋ ਸਾਡੇ ਦਰਸ਼ਕ ਆਪਣੇ ਖੁਦ ਦੇ ਇਮੀਗ੍ਰੇਸ਼ਨ ਪ੍ਰੋਸੈਸ ਬਾਰੇ ਕੋਈ ਸਵਾਲ ਰੱਖਦੇ ਹੈ, ਇਹ ਸੋਚ ਰਹੇ ਕਿ ਕਿਸ ਤਰ੍ਹਾਂ ਸਿਸਪਾ ਦੇ ਨਵੇਂ ਚੇਂਜਸ ਤੁਹਾਨੂੰ ਇੰਪੈਕਟ ਕਰਨਗੇ। ਇਹਦੇ ਬਾਰੇ ਹੋਰ ਜਾਣਕਾਰੀ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਮੁੜ ਹਾਜ਼ਰ ਹੋਏ ਹਾਂ। ਜਿੱਥੇ ਤੱਕ ਇਮੀਗ੍ਰੇਸ਼ਨ ਪਾਲਿਸੀ ਦੀ ਗੱਲ ਆਉਂਦੀ ਹੈ, ਅਕਸਰ ਇਹਨੂੰ ਇੱਕ ਪੋਲੀਟੀਕਲ ਤੁਸੀਂ ਕਹਿ ਲਓ ਏਰੀਆ ਬਣਾ ਕੇ ਇਹ ਕਿਹਾ ਜਾਂਦਾ ਹੈ ਕਿ ਇਮੀਗ੍ਰੇਸ਼ਨ ਸਿਸਟਮ ਬਿਲਕੁਲ ਬ੍ਰੋਕਨ ਹੈ, ਇਮੀਗ੍ਰੇਸ਼ਨ ਨੂੰ ਓਵਰਹਾਲ ਕਰਨ ਦੀ ਲੋੜ ਹੈਗੀ। ਇਮੀਗ੍ਰੇਸ਼ਨ ਨਾਲ ਜੁੜੀ ਹੋਈ ਕਿੰਨੀ ਮਾੜੀ ਚੀਜ਼ਾਂ ਅਕਸਰ ਮੈਂਸ਼ਨ ਕੀਤੀਆਂ ਜਾਂਦੀਆਂ, ਭਾਵੇਂ ਉਹ ਸਦਰਨ ਬਾਰਡਰ ਦੀ ਗੱਲ ਹੋਵੇ, ਭਾਵੇਂ ਉਹ ਰੈਫਿਊਜੀ ਕ੍ਰਾਈਸਿਸ ਦੀ ਗੱਲ ਹੋਵੇ, ਭਾਵੇਂ ਉਹ ਇਲੀਗਲ ਇਮੀਗ੍ਰੈਂਟਸ ਦੀ ਗੱਲ ਹੋਵੇ। ਬਟ ਅੱਜ ਦੇ ਪ੍ਰੋਗਰਾਮ ਦੇ ਵਿੱਚ ਅੱਜ ਅਸੀਂ ਇੱਕ ਪੋਜ਼ਿਟਿਵ ਡਿਵੈਲਪਮੈਂਟ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਇਸ ਇਮੀਗ੍ਰੇਸ਼ਨ ਸਿਸਟਮ ਦੇ ਵਿੱਚ ਇੱਕ ਨਵਾਂ ਚੇਂਜ ਲੈ ਕੇ ਬਾਈਡਨ ਐਡਮਿਨਿਸਟ੍ਰੇਸ਼ਨ ਕੋਸ਼ਿਸ਼ ਕਰ ਰਹੀ ਹੈ ਕਿ ਉਹ ਪਰਿਵਾਰ ਜਿਨ੍ਹਾਂ ਦੇ ਪੇਰੈਂਟਸ ਤੇ ਬੱਚੇ ਜੁਦਾ ਹੋ ਜਾਂਦੇ ਹੈ ਏਜ ਰਿਸਟ੍ਰਿਕਸ਼ਨਸ ਕਰਕੇ, ਉਹਨਾਂ ਦੇ ਵਿੱਚ ਇਹੋ ਜਿਹੀ ਤਕਲੀਫਾਂ ਨਾ ਆਉਣ। ਇਹਦੇ ਬਾਰੇ ਪੂਰੀ ਜਾਣਕਾਰੀ ਸ਼ੇਅਰ ਕਰਨ ਲਈ ਇਮੀਗ੍ਰੇਸ਼ਨ ਅਟਾਰਨੀ ਤਨਵੀਰ ਜੋਸ਼ੀ ਸਾਡੇ ਨਾਲ ਜੁੜੇ ਹਨ। ਤਨਵੀਰ, ਤੁਸੀਂ ਸਾਨੂੰ ਥੋੜ੍ਹਾ ਜਿਹਾ ਦੱਸ ਰਹੇ ਸੀ ਅਬਾਊਟ ਸਿਸਪਾ, ਦ ਚਾਈਲਡ ਸਟੈਟਸ ਪ੍ਰੋਟੈਕਸ਼ਨ
ਐਪਲੀਕੇਸ਼ਨ ਐਕਟ ਜਿਹਦੇ ਵਿੱਚ ਇੱਕ ਨਵੀਂ ਗਾਈਡੈਂਸ ਆਈ ਹੈ ਐਂਡ ਇਹਦਾ ਮੇਨ ਗੋਲ ਇਸ ਨਵੀਂ ਗਾਈਡੈਂਸ ਦਾ ਮੇਨ ਗੋਲ ਕੀ ਹੈਗਾ ਕਿ ਜੋ ਬੱਚੇ ਏਜ ਆਊਟ ਹੋ ਜਾਂਦੇ ਉਹਨਾਂ ਨੂੰ ਵਿਦਿਨ ਸਟੇਟਸ ਬੇਸਿਕਲੀ ਰੱਖਣ ਦੀ, ਇਫ ਆਮ ਅੰਡਰਸਟੈਂਡਿੰਗ ਕਰੈਕਟਲੀ, ਇਹ ਇੱਕ ਕੋਸ਼ਿਸ਼ ਹੈਗੀ। ਲੈਟਸ ਟਾਕ ਅ ਲਿਟਲ ਬਿਟ ਅਬਾਊਟ what kind of applications does this impact ਜੋ ਕਰੰਟ ਹੈਗੀਆਂ, ਜੋ ਆਉਣ ਵਾਲੇ ਸਮੇਂ ਦੇ ਵਿੱਚ ਐਪਲੀਕੇਸ਼ਨਸ ਹੈਗੀਆਂ and especially those ਜਿਨ੍ਹਾਂ ਦੀ ਐਪਲੀਕੇਸ਼ਨਸ ਡਿਨਾਈ ਹੋ ਜਾਂਦੀ ਹੈ because that area gets affected too। ਇਹਦੇ ਬਾਰੇ ਸਾਨੂੰ ਦੱਸੋ। ਸੋ ਥੋੜੀ ਜਿਹੀ ਟੈਕਨੀਕਲ ਇਨਫੋਰਮੇਸ਼ਨ ਪ੍ਰੋਸੀਜਰ ਬਾਰੇ ਮੈਂ ਸ਼ੇਅਰ ਕਰਨਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਕਿ ਜੇ ਆਪਾਂ ਚੈੱਕ ਕਰਨਾ ਹੋਵੇ ਕਿ ਕਿਹੜਾ ਬੰਦਾ ਐਲੀਜੀਬਲ ਆ ਤਾਂ ਇੱਕ ਜਿਹੜਾ ਵਰਡ ਇਮੀਗ੍ਰੇਸ਼ਨ ਸ਼ੇਅਰ ਕਰਦੀ ਆ ਉਹਨੂੰ ਕਹਿੰਦੇ ਆ ਕਿ is your visa number available। ਠੀਕ ਹੈ ਜੀ, ਕਿ ਵੀਜ਼ਾ ਨੰਬਰ ਅਵੇਲੇਬਲ ਹੋਣਾ ਉਸ ਐਪਲੀਕੈਂਟ ਨੂੰ ਜ਼ਰੂਰੀ ਹੈ। ਉਹ ਆਪਾਂ ਚੈੱਕ ਕਰਦੇ ਹਾਂ ਵੀਜ਼ਾ ਬੁਲੇਟਿਨ ਦੇ ਉੱਪਰ, ਆਪਣੇ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੀ ਵੈਬਸਾਈਟ ਤੇ ਆਪਾਂ ਜੇ ਵੀਜ਼ਾ ਬੁਲੇਟਿਨ ਸਰਚ ਕਰੀਏ ਤਾਂ ਉਹ ਹਰ ਮਹੀਨੇ ਇੱਕ ਨਵਾਂ ਚਾਰਟ ਪੇਸ਼ ਕਰਦੇ ਨੇ ਜਿਹਦੇ ਵਿੱਚ ਉਹ ਸ਼ੋਅ ਕਰਦੇ ਨੇ ਕਿ ਕਿਸ ਕੈਟੇਗਰੀ ਦੇ ਵਿੱਚ ਉਹ ਕਿਹੜਾ ਸਾਲ ਤੇ ਕਿਹੜਾ ਮਹੀਨਾ ਪ੍ਰੋਸੈਸ ਕਰ ਰਹੇ ਨੇ। ਸੋ ਉਹਦੇ ਵਿੱਚ ਹਰ ਕੈਟੇਗਰੀ 'ਚ ਤੁਸੀਂ ਜੇ ਸਪਾਊਸ ਆਫ ਯੂਐਸ ਸਿਟੀਜ਼ਨ ਸਪਾਊਸ ਆਫ ਗ੍ਰੀਨ ਕਾਰਡ ਹੋਲਡਰ ਜਾਂ ਮੈਰਿਡ ਸਨਸ ਐਂਡ ਡਾਟਰਸ ਆਫ ਗ੍ਰੀਨ ਕਾਰਡ ਹੋਲਡਰਸ ਸਿਟੀਜ਼ਨਸ, ਤਾਂ ਉਹਨਾਂ ਕੈਟੇਗਰੀ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਕਿ ਉਹ ਕਿਹੜਾ ਸਾਲ ਇਸ ਵੇਲੇ ਉਹ ਪ੍ਰੋਸੈਸ ਕਰਦੇ ਨੇ। ਤਾਂ ਉਹਦੇ ਵਿੱਚ ਐਕਚੁਅਲੀ ਉਹ ਦੋ ਜਿਹੜੇ ਚਾਰਟ ਨੇ ਉਹ ਸ਼ੋਅ ਕਰਦੇ ਨੇ। ਇੱਕ ਤਾਂ ਹੈਗਾ ਕਿ ਜਿਹਨੂੰ ਆਪਾਂ ਫਾਈਨਲ ਚਾਰਟ ਕਹਿੰਦੇ ਕਿ ਵੀਜ਼ਾ ਨੰਬਰ ਇਜ਼ ਅਵੇਲੇਬਲ, ਤੇ ਉਸ ਤੋਂ ਬਾਅਦ ਇੱਕ ਸੈਕਿੰਡ ਹੈਗਾ ਕਿ ਫਾਈਲਿੰਗ ਚਾਰਟ। ਜਿਹੜਾ ਫਾਈਲਿੰਗ ਚਾਰਟ ਆ ਉਹ ਟੈਕਨੀਕਲੀ ਆਪਾਂ ਯੂਜ਼ ਕਰਦੇ ਹਾਂ ਜਿਹੜੇ ਬੰਦੇ ਅਮਰੀਕਾ ਵਿੱਚ ਰਹਿ ਰਹੇ ਨੇ ਕਿ ਐਡਜਸਟਮੈਂਟ ਦੇ ਲਈ ਆਪਾਂ ਅਪਲਾਈ ਕਰ ਸਕਦੇ ਹਾਂ ਹੁਣ ਇਸ ਚਾਰਟ ਦੇ ਬੇਸ ਦੇ ਉੱਪਰ। ਸੋ ਪਹਿਲਾ ਰੂਲ ਕੀ ਸੀਗਾ ਕਿ ਜਿਹੜਾ ਪੁਰਾਣਾ ਸਿਸਪਾ ਆਪਾਂ ਅਪਲਾਈ ਕਰਦੇ ਸੀਗੇ ਉਹ ਸਿਰਫ ਫਾਈਨਲ ਚਾਰਟ ਦੀਆਂ ਡੇਟਸ ਦੇ ਉੱਪਰ ਆਪਾਂ ਯੂਜ਼ ਕਰਕੇ ਉਹਨੂੰ ਅਪਲਾਈ ਕਰਦੇ ਸੀਗੇ। ਸੋ ਜਿਹੜੀ ਫਾਈਨਲ ਡੇਟਸ ਨੇ ਯੂਜੂਅਲੀ ਉਹ ਕੁਝ ਮਹੀਨੇ ਜਾਂ ਆਲਮੋਸਟ ਕਈ ਵਾਰੀ 1 ਸਾਲ ਪਿੱਛੇ ਚੱਲਦੀਆਂ ਨੇ ਫਾਈਲਿੰਗ ਚਾਰਟ ਤੋਂ। ਸੋ ਜੇ ਆਪਾਂ ਮੰਨ ਲਓ ਸ਼ੋਅ ਕਰਦੇ ਪਏ ਹਾਂ ਕਿ ਇਸ ਵੇਲੇ ਨਵੰਬਰ 2016 ਪ੍ਰੋਸੈਸ ਕਰਦੇ ਪਏ ਨੇ ਉਹ ਕਿਸੇ ਕੈਟੇਗਰੀ ਦੇ ਲਈ, ਤਾਂ ਜਿਹੜਾ ਫਾਈਲਿੰਗ ਚਾਰਟ ਆ ਮੇਬੀ ਉਹਦੇ ਵਿੱਚ ਉਹ ਅਕਤੂਬਰ 2017 ਪ੍ਰੋਸੈਸ ਕਰਦੇ ਹੋਣ। ਸੋ ਉਹ ਜਿਹੜਾ ਡਿਫਰੈਂਸ ਆ ਉਹਦੇ ਕਰਕੇ ਕਈ ਜਿਹੜੇ ਐਪਲੀਕੈਂਟਸ ਉਹਨਾਂ ਨੂੰ ਬੈਨੀਫਿਟ ਹੋ ਸਕਦਾ ਇਸ ਚੀਜ਼ ਦਾ, ਜਿਹੜੇ ਕੰਟਰੀ ਵਿੱਚ ਰਹਿ ਰਹੇ ਨੇ ਜਾਂ ਕੌਂਸੂਲਰ ਪ੍ਰੋਸੈਸਿੰਗ ਦੇ ਥਰੂ ਵੀ ਇੱਥੇ ਆਉਣਾ ਚਾਹੁੰਦੇ ਨੇ। ਸੋ ਕਮਿੰਗ ਬੈਕ ਟੂ ਦ ਜਨਰਲ ਨਟਸ਼ੈਲ ਆਈਡੀਆ, ਜਿਹੜੇ ਬੰਦਿਆਂ ਦੀ ਐਪਲੀਕੇਸ਼ਨ ਡਿਨਾਈ ਹੋ ਗਈ ਮੰਨ ਲਓ ਇਨ ਦ ਪਾਸਟ, ਕਿਉਂਕਿ 2020 ਦੇ ਵਿੱਚ ਬਹੁਤ ਡਿਲੇ ਹੋਇਆ ਸਪੈਸ਼ਲੀ ਸਪਟੈਂਬਰ ਟੂ ਨਵੰਬਰ ਜਿਹੜਾ ਸੀਗਾ ਟਾਈਮ, ਤੇ ਉਸ ਤੋਂ ਬਾਅਦ ਵੀ ਜਿਹੜੇ ਉਹ ਫਾਈਲਿੰਗ ਚਾਰਟਸ ਨੇ ਬਹੁਤ ਸਲੋਲੀ ਪ੍ਰੋਗਰੈਸ ਕਰਦੇ ਪਏ ਨੇ ਕਿਉਂਕਿ ਡਿਲੇ ਜਿਹੜਾ ਕਾਜ਼ ਹੋਇਆ ਵੀਜ਼ਾਸ ਨਹੀਂ ਇਸ਼ੂ ਹੋ ਪਾਏ। ਸੋ ਇਹਦੇ ਵਿੱਚ ਜਿਹੜੇ ਐਪਲੀਕੈਂਟਸ ਡਿਨਾਈ ਹੋ ਚੁੱਕੇ ਨੇ ਇਨ ਦਾ ਪਾਸਟ ਉਹਨਾਂ ਨੂੰ ਵੀ ਉਹਨਾਂ ਨੇ ਕਿਹਾ ਕਿ ਤੁਸੀਂ ਮੋਸ਼ਨ ਟੂ ਰੀਓਪਨ ਫਾਈਲ ਕਰ ਸਕਦੇ ਹੋ। ਅੱਛਾ ਜੀ। ਮੋਸ਼ਨ ਟੂ ਰੀਓਪਨ ਟੈਕਨੀਕਲੀ ਤੁਸੀਂ ਸਿਰਫ ਆਪਣੇ 30 ਦਿਨਾਂ ਦੇ ਵਿੱਚ ਫਾਈਲ ਕਰਨਾ ਹੁੰਦਾ। ਜਦੋਂ ਤੁਹਾਨੂੰ ਡਿਨਾਇਲ ਨੋਟਿਸ ਆਇਆ ਉਹਦੇ 30 ਦਿਨਾਂ ਦੇ ਵਿੱਚ ਆਪਾਂ ਨੂੰ ਮੋਸ਼ਨ ਟੂ ਰੀਓਪਨ ਫਾਈਲ ਕਰਨਾ ਪੈਂਦਾ, ਪਰ ਇਸ ਟਾਈਮ ਦੇ ਵਿੱਚ ਜਿਹੜੀ ਇਹ ਨਵੀਂ ਸਿਸਪਾ ਦੀ ਪਾਲਿਸੀ ਆਈ ਆ ਉਹਦੇ ਅੰਡਰ ਆਪਾਂ ਅਨਟਾਈਮਲੀ ਮੋਸ਼ਨ ਵੀ ਜਿਹੜਾ ਕਿ ਤੁਸੀਂ 30 ਦਿਨਾਂ ਤੋਂ ਬਾਅਦ ਵੀ ਉਹਨੂੰ ਫਾਈਲ ਕਰ ਸਕੋਗੇ ਕਿਉਂਕਿ ਇਹ ਲਾਅ ਜਿਹੜਾ ਹੁਣ ਇਫੈਕਟ ਦੇ ਵਿੱਚ ਆਇਆ ਇਹਦੇ ਬੇਸਿਸ ਦੇ ਉੱਪਰ ਆਪਾਂ ਜਿਹੜੇ ਪੁਰਾਣੇ ਕੇਸ ਵੀ ਡਿਨਾਈ ਹੋਏ ਨੇ ਜੇ ਤੁਸੀਂ ਐਲੀਜੀਬਲ ਹੁੰਦੇ ਹੋ ਨਵਾਂ ਸਿਸਪਾ ਜਿਹੜਾ ਰੂਲ ਅਪਲਾਈ ਕਰਨ ਤੋਂ ਬਾਅਦ ਤੁਸੀਂ ਆਪਣੇ ਪੁਰਾਣੇ ਡਿਨਾਈਡ ਮੋਸ਼ਨ ਵੀ ਉਹਨੂੰ ਰੀਓਪਨ ਕਰ ਸਕਦੇ ਹੋ। Wow, so this is a pretty big, significant ਅਸੀਂ ਕਹਿ ਸਕਦੇ ਹਾਂ ਇਹ change ਹੈਗਾ। Is there any limitations ਕਿ ਅਗਰ ਤੁਹਾਡਾ ਕਿਸੇ ਕਾਰਨ ਕਰਕੇ deny ਹੋਇਆ ਹੈ ਤਦ ਤੁਸੀਂ ਇਹਦੇ ਵਿੱਚ eligible ਹੋ versus certain other reasons, or is it a blanket coverage ਕਿ no matter what ਕਿਸੇ ਵੀ ਕਾਰਨ ਕਰਕੇ ਅਗਰ ਤੁਹਾਡਾ application deny ਹੋਇਆ ਹੈ ਤੁਸੀਂ ਉਹਨੂੰ ਇੱਕ ਵਾਰੀ ਫਿਰ apply ਕਰ ਸਕਦੇ ਹੋ? ਨਹੀਂ, ਸੋ ਬਲੈਂਕਟ ਕਵਰੇਜ ਨਹੀਂ ਹੈ ਇਹਦੇ ਵਿੱਚ। ਜੇ ਤੁਸੀਂ ਰੂਲ ਅਪਲਾਈ ਕਰਨ ਤੋਂ ਬਾਅਦ ਵੀ ਐਲੀਜੀਬਲ ਨਹੀਂ ਹੁੰਦੇ ਤਾਂ ਜੇ ਉਹਨਾਂ ਨੇ ਰੂਲ ਅਪਲਾਈ ਕੀਤਾ ਸੀਗਾ ਉਸ ਤੋਂ ਬਾਅਦ ਵੀ ਤੁਸੀਂ ਐਲੀਜੀਬਲ ਨਹੀਂ ਸੀਗੇ ਤਾਂ ਤੁਹਾਨੂੰ ਉਹਨਾਂ ਨੇ ਵੀਜ਼ਾ ਨਹੀਂ ਗ੍ਰਾਂਟ ਕਰਨਾ। ਜਾਂ ਉਹਦੇ ਵਿੱਚ ਕਈ ਵਾਰੀ ਜਿਹਨੂੰ ਆਪਾਂ ਐਡਮਿਸਿਬਿਲਿਟੀ ਅਸੀਂ ਆਪਣੇ ਲੈਂਗੁਏਜ ਕਹਿ ਦਿੰਦੇ ਹਾਂ ਕਿ ਕੋਈ ਐਡਮਿਸਿਬਿਲਿਟੀ ਦੇ ਇਸ਼ੂ ਹੁੰਦੇ ਨੇ, ਤੁਹਾਡਾ ਕ੍ਰਿਮੀਨਲ ਰੈਕੋਰਡ ਹੋ ਸਕਦਾ ਜਾਂ ਤੁਸੀਂ ਇਲੀਗਲੀ ਕੰਟਰੀ 'ਚ ਆਏ ਸੀਗੇ ਫਿਰ ਛੱਡਤੀ ਤਾਂ ਫਿਰ ਦੁਬਾਰਾ ਇਲੀਗਲੀ ਐਂਟਰ ਕੀਤੇ ਆ ਤਾਂ ਉਹ ਕੁਝ ਕੰਡੀਸ਼ਨਸ ਦੇ ਵਿੱਚ ਕੀ ਹੁੰਦਾ ਤੁਹਾਡੇ ਤੇ ਪਰਮਾਨੈਂਟ ਬਾਰ ਲੱਗ ਜਾਂਦਾ। ਤੁਸੀਂ ਜੇ ਐਲੀਜੀਬਲ ਹੈਗੇ ਵੀ ਆ ਤਾਂ ਯੂ ਵੋਂਟ ਬੀ ਐਲੀਜੀਬਲ। ਸੋ ਉਹਨਾਂ ਕੈਟੇਗਰੀਜ਼ ਦੇ ਵਿੱਚ ਤੁਹਾਨੂੰ ਨਹੀਂ, ਉਹ ਕੇਸ ਬਾਈ ਕੇਸ ਜਿਹੜਾ ਵਾ ਉਹ ਅਟਾਰਨੀ ਨੂੰ ਥੋੜਾ ਉਹਨੂੰ ਕੰਸਲਟ ਕਰਕੇ ਪਤਾ ਕਰਨਾ ਪਏਗਾ। ਪਰ ਇਨ ਜਨਰਲ
it will benefit a lot of people. Wow. Honestly. And you know, I'm curious कि इस चीज़ ਦਾ इस change ਦਾ short term ਅਤੇ long term impact ਅਸੀਂ ਕੀ anticipate ਕਰ ਸਕਦੇ ਹਾਂ ਕਿਨ populations ਨੂੰ I know you've already identified the three big ones, right? India, China, Mexico, some other Southeast Asian countries ਭਾਵੇਂ ਫਿਲੀਪੀਨ ਹੋਏ ਪਾਕਿਸਤਾਨ ਹੋਏ ਜਿਨ੍ਹਾਂ ਤੋਂ ਕਾਫੀ immigration ਇੱਥੇ ਹੁੰਦੀ ਹੈ you know how specifically these areas ਇੱਥੋਂ ਜੋ immigrants ਦਾ volume ਆਉਂਦਾ ਹੈ ਉਹਦੇ ਉੱਤੇ ਕੀ ਇੰਪੈਕਟ ਪਏਗਾ ਬਿਕੋਜ਼ ਤਨਵੀਰ ਯੂ نو ਭਾਵੇਂ ਅਸੀਂ ਪੈਂਡੈਮਿਕ ਤੋਂ 3 ਸਾਲ ਬਾਅਦ ਹੁਣ ਗੱਲ ਕਰ ਰਹੇ ਹਾਂ ਰਾਈਟ ਇਟਸ 2023 ਆਲਮੋਸਟ ਮਾਰਚ ਹਲੇ ਵੀ ਕੋਰਟਸ ਦੇ ਵਿੱਚ ਐਂਡ ਖਾਸ ਕਰਕੇ ਇਮੀਗ੍ਰੇਸ਼ਨ ਕੋਰਟਸ ਦੇ ਵਿੱਚ ਪ੍ਰੋਸੈਸਿੰਗ ਦੇ ਵਿੱਚ ਕਿੰਨਾ ਕੁ ਬੈਕਲੌਗ ਅਸੀਂ ਵੇਖ ਰਹੇ ਹਾਂ ਐਜ਼ ਅ ਰਿਜ਼ਲਟ ਆਫ that 2020 shutdown and the following closures I mean how backlogged is the immigration system currently? ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਜੀ ਕਿ ਆਪਾਂ ਪੈਂਡੈਮਿਕ ਤੋਂ ਪਹਿਲਾਂ ਵੀ ਜਦੋਂ ਗੱਲ ਕਰਦੇ ਹਾਂ ਤਾਂ ਉਸ ਵੇਲੇ ਵੀ ਇਮੀਗ੍ਰੇਸ਼ਨ ਬੈਕਲੌਗ ਸੀਗਾ ਇਮੀਗ੍ਰੇਸ਼ਨ ਕੋਰਟਸ ਬੈਕਲੌਗ ਸੀਗੀਆਂ ਤਾਂ ਜਿੱਦਾਂ ਹੁਣ ਮੈਂ ਲੋਕਲ ਜਿਹੜੀਆਂ ਸਟੇਟ ਕੋਰਟਸ ਦੇ ਵਿੱਚ ਵੀ ਪ੍ਰੈਕਟਿਸ ਕਰਦਾ ਤਾਂ ਜਿਹੜਾ ਕੰਮ ਲਾਈਕ ਸਾਡੇ ਸਟੇਟ ਕੋਰਟਸ ਦੇ ਵਿੱਚ 2 ਹਫ਼ਤੇ 'ਚ ਹੋ ਜਾਂਦਾ ਸੀਗਾ ਉਹਨੂੰ ਹੁਣ 2 ਮਹੀਨੇ ਲੱਗਦੇ ਪਏ ਨੇ ਦਿਸ ਇਜ਼ ਸਟੇਟ ਕੋਰਟ ਸੋ ਜਿਹੜੀ ਕਿ ਇੰਨੀ ਬੈਕਲੌਗ ਨਹੀਂ ਸੀਗੀ ਇਮੀਗ੍ਰੇਸ਼ਨ ਕੋਰਟਸ ਵਰ ਆਲਰੇਡੀ ਬੈਕਲੌਗਡ ਮੋਸਟ ਆਫ ਮਾਈ ਕਲਾਇੰਟਸ ਜਿਨ੍ਹਾਂ ਦੀ ਰੀਸਕੈਜੂਲ ਹੋਈ ਹੈ ਹੈਰਿੰਗ ਜਿੱਦਾਂ ਕੋਈ ਮੇਰੇ ਕੋਲ ਅਸਾਈਲਮ ਕਲਾਇੰਟਸ ਨੇ ਜਿਨ੍ਹਾਂ ਦੀ ਇਸ ਸਾਲ ਹੈਰਿੰਗ ਸੀਗੀ ਉਹਨਾਂ ਨੇ 2025 ਦੇ ਵਿੱਚ ਮੂਵ ਕਰਤਾ ਸੋ ਜਿਹੜੀ ਰੀਸਕੈਜੂਲਿੰਗ ਵੀ ਆ ਉਹ ਵੀ 1 ਸਾਲ ਦੇ ਵਿੱਚ ਨਹੀਂ ਲਾਈਕ 2-3 ਸਾਲ ਬਾਅਦ ਹੁੰਦੀ ਪਈ ਆ ਸੋ ਵੀ ਆਰ ਵੈਰੀ ਬੈਕਲੌਗਡ ਸਪੈਸ਼ਲੀ ਜਿਹੜੀਆਂ ਐਮਬੈਸੀਜ਼ ਨੇ ਇੰਡੀਆ ਦਾ ਰੀਸੈਂਟਲੀ ਮੈਂ ਜੋ ਸੁਣਿਆ ਕਿ ਜਿਹੜੀ ਤੁਸੀਂ ਸਿੰਪਲ ਅਪਾਇੰਟਮੈਂਟ ਵੀ ਲੈਣੀ ਆ ਤਾਂ ਉਹਨੂੰ ਵੀ ਸਾਲ ਦੀ ਵੇਟਿੰਗ ਚੱਲਦੀ ਪਈ ਆ ਸਾਲ ਤੋਂ ਜ਼ਿਆਦਾ ਵੇਟਿੰਗ ਚੱਲਦੀ ਪਈ ਆ ਅੱਜ ਤੋਂ ਕੁਝ ਮਹੀਨੇ ਪਹਿਲਾਂ ਆਈ ਥਿੰਕ 2 ਸਾਲ ਦੇ ਲਾਗੇ ਦਾ ਟਾਈਮ ਉਹ ਸ਼ੋ ਕਰਦੇ ਪਏ ਸੀ ਇਟ ਵਾਸ ਵੈਰੀ ਹਾਰਡ ਟੂ ਗੈਟ ਐਨ ਇੰਟਰਵਿਊ ਸੋ ਇਹਦਾ ਜਿਹੜਾ ਸਿਸਪਾ ਦਾ ਇੰਪੈਕਟ ਆ ਉਹ 2 ਤਰੀਕਿਆਂ ਦਾ ਹੋਣਾ ਇੱਕ ਤਾਂ ਹੋਣਾ ਪੋਜ਼ਿਟਿਵ ਨੈਗੇਟਿਵ ਤਾਂ ਨਹੀਂ ਹੋਣਾ ਉਹਦੇ ਵਿੱਚ ਕੀ ਹੋਣਾ ਕਿ ਹੁਣ ਜਿਹੜੇ ਵੀਜ਼ਾ ਨੰਬਰਸ ਨੇ ਉਹ ਇੱਕ ਲਿਮਿਟਿਡ ਨੰਬਰ ਅਵੇਲੇਬਲ ਹੁੰਦਾ ਹਰ ਇੱਕ ਕੈਟੇਗਰੀ ਨੂੰ ਠੀਕ ਹੈ ਜੀ ਹੁਣ ਜਿਹੜੇ ਵੀਜ਼ਾ ਨੰਬਰਸ ਇਸ ਕੈਟੇਗਰੀ ਦੇ ਵਿੱਚ ਇਸ਼ੂ ਹੋਣਗੇ ਉਹਦੇ ਨਾਲ ਜਿਹੜਾ ਆਈ ਥਿੰਕ ਸਲੋ ਡਾਊਨ ਹੈ ਥੋੜਾ ਜਿਹਾ ਹੋਰ ਐਕਸਟੈਂਡ ਹੋ ਜਾਣਾ ਜਿਹੜੇ ਆਉਣ ਵਾਲਾ ਟਾਈਮ ਹੈ ਕਿਉਂਕਿ ਹੁਣ ਕੀ ਹੋਣਾ ਕਿ ਬਹੁਤ ਸਾਰੀਆਂ ਐਪਲੀਕੇਸ਼ਨਸ ਜਾਣੀਆਂ ਨੇ ਇੱਕਦਮ ਜਦੋਂ ਨਿਊਜ਼ ਸੁਣਨੀ ਸਾਰਿਆਂ ਨੇ ਕਿ ਅਸੀਂ ਆਪਣੀ ਐਪਲੀਕੇਸ਼ਨ ਲਾ ਦਈਏ ਸੋ ਜਿਹੜਾ ਕਿ ਬਹੁਤ ਸਾਰਾ ਬੈਨੀਫਿਟ ਵੀ ਹੋਊਗਾ ਪਰ ਉਹ ਜਦੋਂ ਵੀਜ਼ਾ ਨੰਬਰ ਖਤਮ ਹੋ ਗਿਆ ਉਹਨਾਂ ਨੇ ਸੋ ਉਸ ਸਾਲ ਦੇ ਵਿੱਚ ਉਹਨਾਂ ਨੇ ਹੋਰ ਵੀਜ਼ਾ ਇਸ਼ੂ ਨਹੀਂ ਕਰਨੇ ਸੋ ਜਿਹੜਾ ਚਾਰਟ ਦਾ ਪ੍ਰੋਗਰੈਸ ਆ ਉਹ ਵੀ ਆਟੋਮੈਟਿਕਲੀ ਥੋੜਾ ਸਲੋ ਹੋ ਜਾਏਗਾ ਵਾਓ ਸੋ ਭਾਵੇਂ ਇੱਕ ਜਿੱਥੇ ਇੱਕ ਇੰਡੀਵਿਜੂਅਲ ਤੌਰ ਦੀ ਗੱਲ ਆਉਂਦੀ ਹੈ ਜਾਂ ਪਰਿਵਾਰਾਂ ਦੀ ਗੱਲ ਆਉਂਦੀ ਹੈ ਇਟ ਇਜ਼ ਅ ਗੁੱਡ ਥਿੰਗ ਬਟ ਜਿੱਥੇ ਅਸੀਂ ਲਾਰਜਰ ਸਿਸਟਮ ਦੀ ਗੱਲ ਕਰਦੇ ਹਾਂ ਜੋ pain points ਕਿੰਨੇ ਪੁਰਾਣੇ ਸਮੇਂ ਤੋਂ ਚੱਲਦੇ ਆ ਰਹੇ those pain points are still there I want to talk a little bit about ਕਿ ਕਿਸ ਤਰ੍ਹਾਂ ਕੁਝ ਚੀਜ਼ਾਂ implement ਕੀਤੀਆਂ ਜਾ ਸਕਦੀਆਂ to maybe relieve some of this backlog or some of these pain points at least ਜਦੋਂ ਤੱਕ Biden administration ਦੇ ਕੋਲ time ਹੈਗਾ and we know immigration is not just an immigrant's issue it is a public policy issue and ਆਉਣ ਵਾਲਾ ਜੋ ਵੱਡਾ presidential election ਹੋ ਰਿਹਾ ਉਹਦੇ ਵਿੱਚ ਵੀ ਬਹੁਤ ਵੱਡੇ ਲੈਵਲ ਤੇ ਫੀਚਰ ਹੋਏਗਾ ਇੱਕ ਹੋਰ ਬ੍ਰੇਕ ਦਾ ਇੱਥੇ ਸਮਾਂ ਆ ਗਿਆ I want to talk a little bit more about the politics of all this ਤਨਵੀਰ don't go anywhere viewers ਇਸ ਤਰ੍ਹਾਂ ਜੁੜੇ ਰਹੋ ਆਉਣ ਵਾਲੇ ਸਮੇਂ ਦੇ ਵਿੱਚ ਅਗਲੇ ਸਾਲ ਇੱਕ presidential election ਆ ਰਿਹਾ ਹੈ ਤੇ ਕਿਸ ਤਰ੍ਹਾਂ ਇਸ ਗਾਈਡੈਂਸ ਜਾਂ ਇਹੋ ਜਿਹੇ ਹੋਰ immigration related changes ਫੀਚਰ ਹੋਣਗੇ ਇਹਨਾਂ ਦਾ ਕੀ ਇੰਪੈਕਟ ਹੋ ਸਕਦਾ ਹੈ ਐਂਡ ਸਿਸਟਮ ਤੇ ਕੀ ਇੰਪੈਕਟ ਹੋਏਗਾ ਇਹਦੇ ਬਾਰੇ ਹੋਰ ਜਾਣਕਾਰੀ ਬ੍ਰੇਕ ਤੋਂ ਉਸ ਪਾਰ ਬ੍ਰੇਕ ਤੋਂ ਬਾਅਦ ਸਵਾਗਤ ਜਦੋਂ ਵੀ ਇਸ ਮੁਲਕ ਦੇ ਵਿੱਚ ਕੋਈ ਵੀ ਖਬਰ ਬ੍ਰੇਕ ਹੁੰਦੀ ਹੈ ਇੱਕ ਤਾਂ ਉਹ ਸਟੋਰੀ ਇਟਸੈਲਫ ਦੀ ਡਿਸਕਸ਼ਨ ਹੁੰਦੀ ਹੈ ਤੇ ਦੂਜੇ ਪਾਸੇ ਉਸ ਸਟੋਰੀ ਦਾ ਜੋ ਪੋਲੀਟੀਕਲ ਇੰਪੈਕਟ ਹੈ ਉਹ ਸਟੋਰੀ ਕਿਸ ਤਰ੍ਹਾਂ ਇਸ ਪੋਲੀਟੀਕਲ ਕਲਾਈਮੇਟ ਦੇ ਵਿੱਚ ਫਿੱਟ ਹੁੰਦੀ ਹੈ ਉਹਦੀ ਡਿਸਕਸ਼ਨ ਹੁੰਦੀ ਹੈ ਐਂਡ ਯੂਨਾਈਟਿਡ ਸਟੇਟਸ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਅਫੀਸ਼ੀਅਲ ਤੌਰ ਤੇ 2024 ਦਾ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਕਿਕ ਆਫ ਹੋ ਚੁੱਕਿਆ ਹੈ former President Trump has declared on the Republican side, Nikki Haley has declared on the Republican side, President Biden ਦੀ ਕੈਂਪੇਨ ਅਨਾਉਂਸਮੈਂਟ ਅਸੀਂ ਐਂਟੀਸਿਪੇਟ ਕਰ ਰਹੇ ਹਾਂ ਕੁਝ ਦਿਨਾਂ ਦੇ ਵਿੱਚ ਸੋ ਇਸ ਚੀਜ਼ ਦੇ ਵਿੱਚ ਜਦੋਂ ਇਮੀਗ੍ਰੇਸ਼ਨ ਪਾਲਿਸੀ ਦਾ ਸਵਾਲ ਉੱਠਦਾ ਹੈ ਅਕਸਰ ਪੋਲੀਟੀਸ਼ੀਅਨਸ ਵੱਲੋਂ ਇਹ ਕਿਹਾ ਜਾਂਦਾ ਹੈ ਇੱਥੇ ਦਾ ਇਮੀਗ੍ਰੇਸ਼ਨ ਸਿਸਟਮ ਟੋਟਲੀ ਬ੍ਰੋਕਨ ਹੈ ਭਾਵੇਂ ਉਹ ਡੈਮੋਕ੍ਰੈਟਸ ਹੋਣ ਜਾਂ ਰਿਪਬਲਿਕਨਸ ਸਾਰੇ ਇੱਕ ਚੀਜ਼ ਤੇ ਅਗਰੀ ਕਰਦੇ ਆ ਕਿ ਇਹ ਸਿਸਟਮ ਟੁੱਟਿਆ ਹੋਇਆ ਬਟ ਕੋਈ ਅਗਰੀ ਨਹੀਂ ਕਰਦਾ ਇਹਨੂੰ ਫਿਕਸ ਕਿਸ ਤਰ੍ਹਾਂ ਅਸੀਂ ਕਰ ਸਕਦੇ ਹਾਂ ਇਹੋ ਜਿਹੀ ਗਾਈਡੈਂਸਿਸ ਜਿਸ ਤਰ੍ਹਾਂ ਦਾ ਚੇਂਜ ਸਿਸਪਾ ਦੇ ਵਿੱਚ ਆਇਆ ਹੈ ਇਹ ਇੱਕ ਅਸੀਂ ਕਹਿ ਸਕਦੇ ਹਾਂ ਸ਼ਾਇਦ ਇੱਕ ਮੋਰ ਹਿਊਮੇਨ ਡਾਇਰੈਕਸ਼ਨ ਦੇ ਵਿੱਚ ਸਿਸਟਮ ਨੂੰ ਜ਼ਰੂਰ ਲੈ ਕੇ ਜਾ ਰਿਹਾ ਹੈ ਬਟ ਹਾਊ ਡਜ਼ ਇਟ ਐਕਚੁਅਲੀ ਅਫੈਕਟ ਦ ਇਹਦੇ ਬਾਰੇ ਜਾਣਕਾਰੀ ਸਾਨੂੰ ਦੇ ਰਹੇ ਤਨਵੀਰ ਜੋਸ਼ੀ ਵੈਲਕਮ ਬੈਕ ਤਨਵੀਰ
you know, this is a matter of personal opinion. ਹੁਣ ਮੈਂ ਤੁਹਾਡੇ ਤੋਂ ਤੁਹਾਡਾ personal opinion ਲੈਣਾ ਚਾਹੁੰਦੀ ਹਾਂ, because you work with a lot of applicants ਜੋ ਇਸ process ਦੇ through day to day ਦੇ ਵਿੱਚ ਜਾ ਰਹੇ. They are feeling the struggles and the pain of going through the process. But ਦੂਜੇ ਪਾਸੇ, you know, you live here in America, in California, ਜਿੱਥੇ ਤੁਸੀਂ ਦੂਜੀ side ਵੀ ਵੇਖਦੇ ਹੋ, right? And you can see how immigration can be politicized. Do you see that is a policy change the naal, once again personally, you know, asking your opinion here, do you feel that is policy the naal you know, conservatives nu ya jo log immigration nu rokna chahnde hai ਉਹਨਾਂ ਨੂੰ ਹੋਰ ammunition ਮਿਲੂਗਾ? Is this policy going to create any kind of a surge in the number of applicants or people ਜਿਨ੍ਹਾਂ ਨੂੰ ਇੱਥੇ ਆਉਣ ਦੇ ਲਈ ਸਹੀ ਤਰੀਕੇ ਦੇ ਨਾਲ ਵੀਜ਼ਾ ਜਾਂ process ਉਹਨਾਂ ਨੂੰ help ਕਰਦਾ ਹੈ? Is there any negative publicity that can come from this change? Well, ਜਿਨ੍ਹਾਂ ਨੇ, this is like a personal opinion again, ਜਿਨ੍ਹਾਂ ਨੇ ਕੁਝ ਨੈਗੇਟਿਵ ਲੱਭਣਾ ਵਾ ਜਦੋਂ ਪੋਲਿਟਿਕਸ ਦੀ ਗੱਲ ਕਰਦੇ ਆ, they gonna attack everything they possibly can. But I honestly think this is a really good change. ਕਿਉਂਕਿ ਜਦੋਂ ਆਪਾਂ ਅਮਰੀਕਾ ਦੀ ਗੱਲ ਕਰਦੇ ਆ, you know, this is considered one of the dream countries. And you know, uniting families is one of the goals. ਜਿਹੜਾ ਆਪਾਂ politics ਦੀ ਗੱਲ ਕਰੀਏ ਅਮਰੀਕਾ ਦੇ ਵਿੱਚ, ਤਾਂ I think this is a really big step in that direction, keeping families together. ਚਾਹੇ ਉਹ ਇੱਥੇ ਅਮਰੀਕਾ ਦੇ ਵਿੱਚ ਨੇ, they always worry ਕਿ ਜੇ ਬੱਚੇ ਕੋਲ ਵੀਜ਼ਾ ਨਹੀਂ ਹੈਗਾ, if they can benefit from this policy, ਤਾਂ it's a big help. ਤੇ ਜਿਹੜੇ ਬੱਚੇ ਖਾਸ ਕਰਕੇ ਕਿਸੇ ਹੋਰ ਕੰਟਰੀ ਦੇ ਵਿੱਚ ਰਹਿ ਜਾਂਦੇ ਨੇ, ਤਾਂ ਉਹਨਾਂ ਦੇ ਲਈ ਤਾਂ ਇਹ ਬਹੁਤ ਵੱਡੀ ਹੈਲਪ ਆ. ਤਾਂ I honestly don't see anything negative in this policy, particularly myself. ਜਿਹੜੇ ਕਿਉਂਕਿ ਪਲੱਸ ਇੱਕ ਤਾਂ ਇਹ ਐਗਜ਼ਿਸਟੈਂਸ ਦੇ ਵਿੱਚ ਲਾਅ ਹੈਗਾ ਪਿਛਲੇ, you know, almost 2 decades. In addition to that, ਇਹ ਜਿਹੜੀ ਚੇਂਜ ਆ, it's not a huge change. ਜੇ ਆਪਾਂ ਲੀਗਲ ਤੌਰ ਤੇ ਦੇਖੀਏ ਤਾਂ ਕਈ ਵਾਰੀ ਲੱਗਦਾ ਕਿ ਚੇਂਜ ਏਡੀ ਵੱਡੀ ਨਹੀਂ ਹੈਗੀ, ਪਰ the impact is gonna be so big. ਇਹਨੇ ਬਹੁਤ ਲਾਰਜ ਸਕੇਲ ਤੇ ਲੋਕਾਂ ਦੀ ਜਿਹੜੀ ਆ positive ਤਰੀਕੇ ਨਾਲ help ਕਰਨੀ ਆ. So, and how do you see this large scale impact? Like, I know ਅਸੀਂ backlog ਦੀ ਗੱਲ ਕਰ ਰਹੇ ਸੀ break ਤੋਂ ਪਹਿਲੇ, that, you know, appointment ਲੈਣ ਲਈ ਸਾਲ ਜਾਂ 2 ਸਾਲ ਤੱਕ ਦੀ wait ਸੀਗੀ up until recently. ਸਾਲ ਵੀ ਤੁਹਾਨੂੰ ਲੱਗ ਸਕਦਾ ਅਗਰ ਤੁਸੀਂ appointment embassy ਤੋਂ ਲੈਣ ਦੀ ਕੋਸ਼ਿਸ਼ ਕਰੋ. Then you get to the point where you're here, you're in the system, and then it's years and years and years, right? ਇਸ change ਦੇ ਨਾਲ what does the policy look like in 5 years and 10 years? Say agar is change nu koi touch nahi karda, you know, next administration de vich and so forth, what does the landscape look like in 5-10 years down the road? So ek jehda issue hor utda wa is policy de related me question in the past vi padhe nahi ki ਇਹ ਜਿਹੜੀ policy ਜਿਹੜਾ controlling number ਇਹਦੇ ਵਿੱਚ ਹੈਗਾ ਉਹ ਹੈਗਾ ਕਿ the date of filing of petition until the approval of the petition, which may be, you know, 6 months, 1 year, sometimes even 2 years. One issue that have been raised multiple times, bar loਕਾਂ ਨੇ issue ਚੱਕਿਆ ਵਾ, ਉਹ ਇਹ ਆ ਕਿ why don't they actually take the entire waiting time? Or ਜਦੋਂ ਤੁਹਾਡੀ ਐਪਲੀਕੇਸ਼ਨ ਸ਼ੁਰੂ ਆਪਾਂ ਕਰਦੇ ਹਾਂ, ਜਦੋਂ ਆਪਾਂ ਇਮੀਗ੍ਰੈਂਟ ਵੀਜ਼ਾ ਲੈਣਾ ਹੁੰਦਾ ਕਿਸੇ ਵੀ ਕੰਟਰੀ ਤੋਂ, ਤਾਂ ਉਹ ਪ੍ਰੋਸੈਸ ਨੂੰ ਵੀ ਕਈ ਵਾਰੀ 6 ਮਹੀਨੇ 8 ਮਹੀਨੇ ਜਾਂ ਸਾਲ ਲੱਗ ਜਾਂਦਾ ਤੁਹਾਡੀ ਐਪਲੀਕੇਸ਼ਨ ਖੁੱਲਣ ਤੋਂ ਬਾਅਦ ਵੀ. ਤਾਂ one of the things I can see that may be changed in 5-10 years in this policy is immigration or Congress may consider taking that time also into account for the delay purposes. ਕਿ ਅੱਜ ਤੁਹਾਡੀ ਐਪਲੀਕੇਸ਼ਨ ਅਸੀਂ ਭਰਨੀ ਸ਼ੁਰੂ ਕੀਤੀ, ਉਦੋਂ ਬੱਚੇ ਦਾ ਨਾਮ ਐਡ ਸੀਗਾ ਐਪਲੀਕੇਸ਼ਨ ਦੇ ਵਿੱਚ. By the time we get to the interview, ਉਸ ਵੇਲੇ you know, you're off by a few days because of the processing delay sometimes. So technically this CISPA will help with that because it will freeze the age, ਕਿਉਂਕਿ ਤੁਸੀਂ 1 ਸਾਲ ਦੇ ਵਿੱਚ ਐਪਲੀਕੇਸ਼ਨ ਲਾਉਣੀ ਹੁੰਦੀ ਹੈ ਆਪਣੀ ਜਦੋਂ ਤੁਹਾਨੂੰ ਵੀਜ਼ਾ ਨੰਬਰ ਅਵੇਲੇਬਲ ਹੁੰਦਾ. So it will help, but still there are scenarios sometimes ਕਿ you may get stuck
and this should help. The other delays caused should help. Ji. So largely this is a positive thing, and once again जिथे immigration ਨੂੰ ਲੈ ਕੇ ਅਕਸਰ unfortunately negative ਅਸੀਂ ਖਬਰਾਂ ਲੋਕਾਂ ਤੱਕ ਸ਼ੇਅਰ ਕਰਦੇ ਹਾਂ, ਅੱਜ ਇੱਕ ਚੰਗੀ ਖਬਰ ਸ਼ੇਅਰ ਕਰਨ ਦਾ ਮੌਕਾ ਮਿਲਿਆ। Tanveer, for folks who want to take advantage of this, any immediate next steps ਜੋ ਵੀ ਸਾਡੇ ਦਰਸ਼ਕ ਸੁਣ ਰਹੇ ਜਿਨ੍ਹਾਂ ਤੇ ਇਹ ਲਾਗੂ ਹੁੰਦਾ ਹੈ, any guidance, and once again this is disclaimer, this is unofficial guidance, ਹਰੇਕ ਨੂੰ ਅਸੀਂ urge ਕਰਦੇ ਹਾਂ ਆਪ ਦੇ legal professionals ਦੇ ਨਾਲੋਂ connect ਕਰਨ, but any general next steps that you can share with us? Definitely. ਇੱਕ ਤਾਂ ਮੈਂ ਕਹਾਂਗਾ ਕਿ ਤੁਸੀਂ ਜੇ ਤੁਹਾਡੀ ਫੈਮਿਲੀ ਇੰਡੀਆ ਤੋਂ ਆ ਰਹੀ ਹੈ, ਕਿਸੇ ਵੀ ਕੰਟਰੀ ਤੋਂ ਆ ਰਹੀ ਹੈ ਆਪਣਾ ਵੀਜ਼ਾ ਲੈਣ ਦੇ ਲਈ, ਤੇ ਜੇ ਤੁਸੀਂ ਜਿਹੜੀ ਫੈਮਿਲੀ ਦਾ ਅਪਲਾਈ ਕੀਤਾ ਹੋਇਆ ਉਹਨਾਂ ਦੇ ਬੱਚੇ ਤੁਹਾਨੂੰ ਲੱਗਦਾ ਕਿ 20 ਸਾਲ ਜਾਂ 21 ਸਾਲ ਦੀ ਉਮਰ ਦੇ ਲਾ ਕੇ ਪਹੁੰਚ ਚੁੱਕੇ ਨੇ, ਤੁਸੀਂ ਜ਼ਰੂਰ ਇੱਕ ਤਾਂ ਵੀਜ਼ਾ ਬੁਲੇਟਿਨ ਚੈੱਕ ਕਰੋ। ਕਈ ਵਾਰੀ ਹੁੰਦਾ ਕਿ ਤੁਹਾਡੀ ਚਿੱਠੀ ਗੁੰਮ ਹੋ ਜਾਂਦੀ, ਕਿਸੇ ਨੂੰ ਪਤਾ ਹੀ ਨਹੀਂ ਕਿ ਤੁਹਾਡਾ ਵੀਜ਼ਾ ਅਵੇਲੇਬਲ ਹੋ ਚੁੱਕਾ, ਤਾਂ ਤੁਸੀਂ ਉਹ ਜ਼ਰੂਰ ਚੈੱਕ ਕਰੋ ਕਿਉਂਕਿ ਤੁਹਾਡੇ ਕੋਲ ਸਿਰਫ 1 ਸਾਲ ਦਾ ਟਾਈਮ ਹੁੰਦਾ ਉਸ ਚੀਜ਼ ਨੂੰ ਅਪਲਾਈ ਕਰਨ ਦੇ ਲਈ। ਸੋ ਆਈ ਵੁੱਡ ਰეკਮੈਂਡ ਦੈਟ। ਪਲੱਸ ਜੇ ਤੁਹਾਡੀ ਇਨ ਦ ਪਾਸਟ ਐਪਲੀਕੇਸ਼ਨ ਡਿਨਾਈ ਹੋ ਚੁੱਕੀ ਆ ਤਾਂ ਡੈਫੀਨੇਟਲੀ ਕੰਸਲਟ ਐਨ ਅਟਰਨੀ ਹੂ ਕੈਨ ਹੈਲਪ ਯੂ ਫਾਈਲ motion to reopen ਤਾਂ ਕਿ ਤੁਸੀਂ ਉਸ ਕੇਸ ਨੂੰ ਦੁਬਾਰਾ ਆਪਣਾ ਰੀਓਪਨ ਕਰ ਸਕੋ। But I would urge anybody ਕਿ ਜਿਨ੍ਹਾਂ ਦੇ ਬੱਚੇ ਜਾਂ ਤਾਂ 21 ਸਾਲ ਦੇ ਹੋਣ ਕਰਕੇ ਨਾਲ ਨਹੀਂ ਆ ਪਾਏ ਜਾਂ ਇੱਥੇ ਤੁਸੀਂ ਆਪਣਾ ਐਡਜਸਟਮੈਂਟ ਅਪਲਾਈ ਕੀਤਾ ਸੀਗਾ ਤਾਂ 21 ਸਾਲ ਕਰਕੇ ਤੁਹਾਡੇ ਨਾਲ ਉਹ ਨਹੀਂ ਰਹਿ ਪਾਏ, please check visa bulletin and see if they will be eligible. ਕਾਫੀ ਗਾਈਡੈਂਸ ਆਨਲਾਈਨ ਵੀ ਹੈਗੀ ਆ, thanks to people like you, ਉਹਨਾਂ ਨੂੰ ਸਾਰੀ ਗਾਈਡੈਂਸ ਮਿਲਦੀ ਪਈ ਹੈ। If nothing else works, just go to an attorney and definitely. Absolutely, absolutely, and attorneys भी सोच समझ के चुनने चाहिए। There's a lot of folks out there that say they can help, but ਉਹਦੇ ਵਿੱਚ ਵੀ you have to be very careful. Tanveer, we know you're doing great work out in Fresno, California. So thank you so much ਕਿ ਤੁਸੀਂ ਅੱਜ ਸਾਡੇ ਨਾਲ ਇੱਕ ਵਾਰੀ ਫਿਰ ਜੁੜ ਕੇ give us a lot of good insight ਇਸ process ਦੇ ਵਿੱਚ, and once again big next steps ਕਿ ਆਪ ਦੇ legal professional ਨਾਲ check ਕਰੋ and check your visa bulletin online. Once again, Tanveer, thank you so much for your time today. Have a good rest of your evening. Sat Sri Akal. Yes, well, thank you so much for having me here. Thank you. जी, once again big update immigration process ਦੇ ਵਿੱਚ ਖਾਸ ਕਰਕੇ ਜਿਨ੍ਹਾਂ ਦੇ ਬੱਚੇ ਇੱਥੇ ਸਟੇਟਸ ਸਿਸਪਾ ਲਾਅ ਦੇ ਹੇਠ ਆਪ ਦੀ ਐਪਲੀਕੇਸ਼ਨ ਪਾਉਣ ਦੀ ਸੋਚ ਰਹੇ ਤੁਹਾਡੇ ਉੱਤੇ ਲਾਗੂ ਹੁੰਦਾ। ਨਾਓ once again ਹਰੇਕ ਦਾ ਕੇਸ ਵੱਖਰਾ ਹੁੰਦਾ ਹੈ, ਹਰੇਕ ਦਾ ਕੇਸ ਭਾਵੇਂ ongoing ਹੈ, ਤੁਸੀਂ ਪਾਉਣ ਦੀ ਸੋਚ ਰਹੇ ਹੋ ਜਾਂ ਤੁਸੀਂ ਪਾ ਚੁੱਕੇ ਹੋ, ਡਿਨਾਈ ਹੋ ਚੁੱਕੇ ਹੈ and you're going to reapply, ਸਾਡੀ ਇੱਥੇ ਇਹੀ ਤੁਹਾਡੇ ਨਾਲ ਬੇਨਤੀ ਹੋਣੀ ਹੈ ਕਿ ਆਪ ਦੇ ਲੀਗਲ ਪ੍ਰੋਫੈਸ਼ਨਲ ਦੇ ਨਾਲ ਤੁਸੀਂ ਸੰਪਰਕ ਕਰੋ ਐਂਡ ਇਹ ਜ਼ਰੂਰ ਪੁੱਛੋ ਕਿ ਇਸ ਨਵੀਂ ਗਾਈਡੈਂਸ ਦਾ ਫਾਇਦਾ ਅਸੀਂ ਕਿਸ ਤਰ੍ਹਾਂ ਉਠਾ ਸਕਦੇ ਹਾਂ, ਸਾਨੂੰ ਕੀ ਕੁਛ ਕਰਨਾ ਚਾਹੀਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ। ਅੱਜ ਦੇ ਪ੍ਰੋਗਰਾਮ ਨੂੰ ਲੈ ਕੇ ਸਾਡੇ ਲਈ, ਸਾਡੇ ਗੈਸਟ ਲਈ ਕੋਈ ਕੁਐਸਚਨਸ, ਕਮੈਂਟਸ, ਕੰਸਰਨਸ ਤੁਸੀਂ ਸਾਨੂੰ ਵੀ ਲਿਖ ਸਕਦੇ ਹੋ, ਖਾਸ ਕਰਕੇ ਇਸ ਮੁੱਦੇ ਨੂੰ ਲੈ ਕੇ। info@justbroadcasting.com, ashmita@justbroadcasting.com। ਸਾਨੂੰ ਵੀ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।